ਉਹ ਆਪਣੇ ਜਿਹੜੇ ਐਟ ਰਿਸਕ ਯੂਥ ਨੇ ਜਿਹੜੇ ਆਪਣੇ ਹਾਈ ਸਕੂਲ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਕੋਲ ਓਪਰਚੁਨਿਟੀਜ਼ ਨਹੀਂ ਹੈਗੀਆਂ ਜੀ ਜੀ ਮੇਬੀ ਕਈ ਅਨਫੋਰਚੂਨੇਟਲੀ ਕਿਸੇ ਬੱਚੇ ਕੋਲ ਓਨਲੀ ਇੱਕ ਪੈਰੈਂਟ ਹੈ ਜੀ they don't have as many opportunities ਕਿਸੇ ਅਬਿਊਜ਼ ਦਾ ਸ਼ਿਕਾਰ ਹੋਏ ਨੇ they are going through rough time that's exactly it ਉਹ ਆਪਾਂ ਕਹਿੰਦੇ ਉਹਨਾਂ ਨੂੰ ਜੌਬਸ ਆਪਾਂ ਉਹ ਦਈਏ ਜਿਹੜੇ ਸਮਰ ਟਾਈਮ ਜੌਬਸ ਨੇ ਕਿਉਂਕਿ you making $16 an hour ਤੇ ਜਦੋਂ ਬੱਚਾ ਕੰਮ ਕਰਦਾ ਜੀ ਜੀ he gets work ethic ਉਹਨੂੰ ਮਨੀ ਦੀ ਰਿਸਪੌਂਸਿਬਿਲਿਟੀ ਹੁਣ ਉਹ ਬੱਚਾ ਸੈਲਫ ਕੌਨਫੀਡੈਂਸ ਮਿਲਦਾ ਹੈ ਸੈਲਫ ਕੌਨਫੀਡੈਂਸ ਤੇ ਜਦੋਂ ਪੈਸਾ ਆ ਜਾਂਦਾ ਬੱਚੇ ਦੇ ਹੱਥ ਦੇ ਵਿੱਚ ਹੀ ਇਜ਼ ਲਾਈਕ ਆਈ ਵਾਂਟ ਮੋਰ right and it's a good cycle to have because ਆਪਣੀ ਯੂਨੀਵਰਸਿਟੀ ਦੀ ਟਿਊਸ਼ਨ ਪੇ ਕਰ ਸਕਦਾ ਆਪਣੇ ਮਾਪਿਆਂ ਨੂੰ ਹੁਣ ਉਹਨਾਂ ਨੂੰ ਵੀ he can ਘਰ ਨੂੰ ਕੰਟਰੀਬਿਊਟ ਕਰ ਸਕਦਾ so it's good he builds work ethic so that's number one let's get the kids number two what we're going to do is make sure that ਜਿਹੜੇ ਹੁਣ executive level ਤੇ ਜੌਬਾਂ ਨੇ ਜੀ ਜੀ ਉਹ ਦੇਖੋ ਜੀ ਹੁਣ ਸਾਡੇ ਹੁਣ ਸਾਊਥ ਏਸ਼ੀਅਨ ਪਾਪੂਲੇਸ਼ਨ 40% ਹੈ ਮਾਈਨੋਰਿਟੀ ਪਾਪੂਲੇਸ਼ਨ 60% ਹੈ ਬਰੈਂਪਟਨ ਦੇ ਵਿੱਚ but if you look at the jobs ਸਾਡੇ ਬਹੁਤ ਘੱਟ ਆਪਣੇ so that's my next goal that's very true hopefully ਜੀ ਤੁਹਾਡੀ ਜਿਹੜੀ ਉਹਦੇ ਵਿੱਚ ਪਹਿਲ ਕਦਮੀ ਹੈ I hope it will bring some fruition absolutely ਤੁਸੀਂ ਯੂਥ ਦੀ ਗੱਲ ਕੀਤੀ ਮੈਂ ਸਮਝਦਾ ਜਿਸਲੇ ਜੇ ਮਾਈਨੋਰਿਟੀਜ਼ ਆ ਜਿਹੜੇ ਚੈਲੰਜ ਜਿਹੜੇ ਬੱਚੇ ਨੇ ਜੇ ਉਹਨਾਂ ਨੂੰ ਮੌਕਾ ਮਿਲੇਗਾ ਉਹ ਸਮਰ ਜੌਬ ਕਰਨ ਦਾ ਮੇਰੇ ਖਿਆਲ ਉਹਦੇ ਨਾਲ ਬਾਕੀ ਬੱਚਿਆਂ ਨੂੰ ਵੀ ਇੱਕ ਵਧੀਆ ਪੋਜ਼ਿਟਿਵ ਸਿਗਨਲ ਜਾਏਗਾ when they will see those working ਕਿ ਅੱਛਾ ਉਹ ਕੰਮ ਕਰ ਰਿਹਾ ਚਲੋ ਮੈਂ ਵੀ ਅਪਲਾਈ ਕਰਦਾ ਜਾਂ ਮੈਨੂੰ ਵੀ ਇੱਕ ਜੌਬ ਐਕਸਪੀਰੀਅੰਸ ਮਿਲੇਗਾ ਸਮਰ ਜੌਬ ਐਕਸਪੀਰੀਅੰਸ ਮਿਲੇਗੀ it brings a chain reaction exactly ਸਾਡੀ ਗਵਰਨਮੈਂਟ ਦਾ ਇਹਦੀ ਇੱਕ ਰਿਸਪੌਂਸਿਬਿਲਿਟੀ ਕਿ ਆਪਾਂ এনवायरमेंट ਕ੍ਰੀਏਟ ਕਰਨਾ ਜੀ ਜਿੱਥੇ ਸਾਰੇ ਹੁਣ ਸਕਸੈਸਫੁਲ ਹੋ ਸਕਦੇ ਨੇ because look sometimes some kids are unfortunate they don't have maybe ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਡਬਲ ਸ਼ਿਫਟ ਕਰਨੀ ਪੈਂਦੀ ਹੈ ਨਾ ਤਾਂ ਸਾਡੀ ਇੱਕ ਰਿਸਪੌਂਸਿਬਿਲਿਟੀ ਉਹ এনवायरमेंट ਕ੍ਰੀਏਟ ਕਰ ਸਕਣ ਵਾਸਤੇ ਕਿ ਉਹ ਸਕਸੈਸਫੁਲ ਹੋ ਸਕਣ That's very true. ਤੁਸੀਂ ਲੀਡਰਸ਼ਿਪ ਦੀ ਗੱਲ ਕੀਤੀ ਕਿ ਮੇਅਰ ਲਿੰਡਾ ਜੈਫਰੀ ਉਹਨਾਂ ਨੇ ਇੱਕ ਨਵੀਂ ਲੀਡਰਸ਼ਿਪ ਇੱਕ ਫਰੈਸ਼ ਕੋਟ ਆਫ ਲੀਡਰਸ਼ਿਪ ਦੇਣ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਜਿਹੜੇ ਬ੍ਰੈਂਪਟਨ ਦੇ ਮੁੱਦੇ ਨੇ ਗੁਰਪ੍ਰੀਤ ਜੀ ਅਨਫੋਰਚੂਨੇਟਲੀ ਹਜੇ ਬਹੁਤ ਸਾਰੇ ਉੱਥੇ ਦੇ ਉੱਥੇ ਹੀ ਖੜੇ ਨੇ there is thick smoke coming out of city council ਚਾਹੇ ਕੋਈ ਨਾ ਕੋਈ ਪੁਰਾਣੇ ਬੈਗੇਜ ਹੈ ਜਿਹੜਾ ਉਹ ਹਜੇ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ do you think there will be an end to that baggage political baggage or financial scams scandals or misdeeds There will be an end to the baggage. Okay. So I mentioned the mayor that we have new leadership. Always we don't agree. मतलब कि कई गल्लां तो मैं नहीं agree करदा mayor दे नाल. ठीक है. For example? Well, I'll give you an example. ਜਦੋਂ ਇੱਕ ethnic media ਦੀ ਇਹਨਾਂ ਨੇ ਇੱਕ ਮੋਸ਼ਨ ਪੇਸ਼ ਕੀਤਾ ਸੀ ਇਹ ਚਾਹੁੰਦੇ ਹਨ ਕਿ 10 ethnicities cultures ਤੋਂ ਆਪਾਂ ਹੁਣ translation ਜੀ ਜੀ ਤੇ I thought it was too much ਕਿ ਮੈਂ ਕਿਹਾ ਕਿ ਚਲੋ ਜੇ 3 main communities ਨੇ ਉਹਨਾਂ ਦੇ different translations ਹੋਣੇ ਚਾਹੀਦੇ so we disagree on a lot but I overall agree with her vision she's done a good job so far so you are considered a pro mayor camp right ਕਿਉਂਕਿ ਇਸ ਵੇਲੇ ਜਿਹੜਾ council ਹੈ ਉਹ ਦੋ ਧੜਾਂ ਦੇ ਵਿੱਚ ਵੰਡਿਆ ਹੋਇਆ ਹੈ ਨਹੀਂ I am pro Brampton Okay. Right? Jo Brampton de waste best hai. Okay. I always support that. Maybe the mayor agrees or disagrees, but like I said, I respect the mayor and I think what she's done so far is good. But I always vote for the residents of Brampton. So I think ਤੁਸੀਂ mention ਕੀਤਾ ਹੈ ਕਿ ਪੁਰਾਣਾ ਜਿਹੜਾ ਬੈਗੇਜ ਹੈ ਜੀ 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 ਰਾਈਟ ਉਹਦੇ ਬਾਰੇ ਸੋ ਤੁਹਾਨੂੰ ਪਤਾ ਹੋਣਾ ਕਿ ਜਿਹੜੀ ਹੁਣ ਇੱਕ ਸੈਲਰੀ ਦੀ ਵੋਟ ਸੀਗੀ Absolutely. Right? Big issue. Very big issue. ਤੇ ਹੁਣ ਇਹਨਾਂ ਨੇ ਕੀ ਕੀਤਾ ਕਿ ਆਪਣੀ ਕਾਉਂਸਲ ਨੇ ਆਪਣੀ ਸੈਲਰੀ ਵਧਾਈ ਠੀਕ ਹੈ So it's a very complicated thing but I'll explain it please So ਇਦਾਂ ਕਦੀ ਹੋਇਆ ਨਹੀਂ ਕਿ ਇੱਕ ਸਿਟਿੰਗ ਕਾਉਂਸਲ ਨੇ ਆਪਣੇ ਆਪ ਨੂੰ ਸੈਲਰੀ ਆਪਣੀ ਸੈਲਰੀ ਵਧਾਈ ਹੈ ਇੱਕ ਵਾਰੀ ਹੋਇਆ ਜਿਹੜੀ ਪਿਛਲੀ ਬ੍ਰੈਂਪਟਨ ਕਾਉਂਸਲ ਸੀ ਉਹਨਾਂ ਨੇ ਆਪਣੀ ਸੈਲਰੀ ਵਧਾਈ they gave it retroactive ਮਤਲਬ ਕਿ ਜੀ ਜੀ ਪਹਿਲਾਂ ਤੋਂ effective right so they gave themselves big bonuses they gave themselves good benefits ਜੀ ਜੀ ਤੇ so I fought against this ਕਿਉਂਕਿ ਸਾਡੀ ਜਿਹੜੀ ਸੈਲਰੀ ਹੈ went from 78 to 85 ਉਹ ਕਿਉਂ ਵਧੀ ਉਹਦਾ ਵੀ ਥੋੜਾ ਬੈਕਗ੍ਰਾਉਂਡ ਜ਼ਰੂਰ ਦੱਸ ਦਿਓ ਕਿਉਂਕਿ ਟੈਕਸ ਫ੍ਰੀ ਜਿਹੜਾ ਪੋਰਸ਼ਨ ਸੀਗਾ ਟੈਕਸ ਫ੍ਰੀ ਪੋਰਸ਼ਨ ਕਿਉਂਕਿ ਹੁਣ 1/3 ਟੈਕਸ ਫ੍ਰੀ ਸੀ ਜੀ ਸੋ ਦੈਟ ਮੀਨਸ ਇਹਦਾ ਮਤਲਬ ਕਿ ਜਿਹੜਾ ਉਹ 78 ਦੇ ਵਿੱਚੋਂ ਅਸੀਂ ਸਿਰਫ 52000 ਤੇ ਆਪਾਂ ਟੈਕਸ ਪੇ ਕਰਦੇ ਸੀਗੇ ਰਾਈਟ ਠੀਕ ਹੈ ਸੋ ਕਾਉਂਸਲਰਸ ਨੇ ਕਿਹਾ ਸੀ ਕਈ ਜਿਹੜੇ ਆਈ ਗੈਸ ਐਕਸਪੀਰੀਅੰਸਡ ਨੇ ਕਿ ਲਿਸਨ ਵੀ ਸ਼ੁਡ ਗੈਟ ਰਿਡ ਆਫ ਦਿਸ ਆਈ ਐਗਰੀ ਵਿਦ ਇਟ ਠੀਕ ਹੈ ਪਰ ਇਹਦੀ ਇੱਕ ਕਾਸਟ ਵੀ ਹੈ ਠੀਕ ਹੈ ਦ ਕਾਸਟ ਇਜ਼ ਦਿਸ ਕਿ ਜਿਹੜੀ ਸਾਡੀ ਪੈਨਸ਼ਨ ਹੈ
The provincial government says you have to have a pension plan. ਉਹ ਤੁਹਾਡੀ ਸੈਲਰੀ ਤੇ ਬੇਸ ਹੈ Okay. ਜਿਹੜੀ ਟੈਕਸੇਬਲ ਸੈਲਰੀ ਤੇ Taxable, ਠੀਕ ਹੈ। ਹੁਣ ਸਾਡੀ ਜਿਹੜੀ ਸੈਲਰੀ ਹੈ ਟੈਕਸੇਬਲ ਸੈਲਰੀ 52,000 ਸੀ। yeah it went from 52 to getting taxed to 85 Okay. ਤੇ ਜਿਹੜੇ ਹੁਣ ਜਿਨ੍ਹਾਂ ਨੇ ਰਿਟਾਇਰ ਹੋਣਾ ਜੀ ਜੀ ਉਹ ਜਿਹੜੇ ਬੇਸਡ ਔਨ ਦ ਪੈਨਸ਼ਨ ਪਲਾਨ ਉਹਨਾਂ ਨੇ ਦੇਖਣਾ ਤੁਹਾਡੇ Last. ਹਾਈਐਸਟ 3 years ਕਿਹੜੇ ਕਿਹੜੇ ਸੀਗੇ, ਠੀਕ ਹੈ। so it's pretty advantageous to the person who's going to be retiring soon. And many of them they will be retiring. I don't know. Well, we know. The community guessing. knows. Yeah. So you're going to get taxed on 85,000 Yeah. for 3 years. ਤੇ ਨਾਲੇ ਪਿਛਲੀ ਕਾਉਂਸਲ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਇੱਕ ਬੋਨਸ ਵੀ ਦਿੱਤਾ ਸੀ. Retirement package ਜਿਹੜਾ Yes, so that's based upon your taxable salary as well, right? So even though ਸਾਡੀ ਹੁਣ take home pay 8500 ਘੱਟ ਹੈ ਜੀ। ਸਾਡੀ ਹੁਣ ਜਿਹੜੀ pension contribution total 11,500 ਜੀ, ਜੀ। extra ਹੈ. So we went from about no, it's not 11,500. It's about 12,000 higher. So it's an advantage to some people who I feel who are going to retire soon. But I'm not accusing anybody of anything. But I'm just saying there's pretty odd things that are involved with this. So ਕੀ ਹੋਇਆ ਕਿ ਆਪਾਂ ਇਹਦੇ against ਆਪਾਂ vote ਪਾਈ ਸੀ? ਤੁਸੀਂ ਇਕੱਲੇ ਸੀ ਜਿਨ੍ਹਾਂ ਨੇ ਇਹਦੇ ਅਗੇਂਸਟ ਪਾਈ? 5 ਸੀਗੇ। Okay. I think ਮੈਂ Councillor Martin Mediro, Okay. Councillor Pat Fortini, Mayor ਤੇ John Sproveri. Okay. So we weren't successful. Okay. ਤੇ ਪਿਛਲੇ ਹਫਤੇ ਮੈਂ ਕੀ ਕੀਤਾ ਮੈਂ ਇਹ ਇਸ਼ੂ ਨੂੰ ਰੀਓਪਨ ਕਰਨ ਦੀ ਕੋਸ਼ਿਸ਼ ਕੀਤੀ ਸੀ ਜੀ, ਜੀ। ਤੇ ਜਦੋਂ ਆਪਾਂ ਇਸ਼ੂ ਨੂੰ ਰੀਓਪਨ ਕਰਦੇ ਆ ਫਿਰ ਸਾਨੂੰ 2/3 ਮੈਜੋਰਟੀ ਚਾਹੀਦੀ ਹੈ council ਦੀ ਜਿਹੜੀ ਕਾਉਂਸਲ membership। ਚਾਹੀਦੀ ਹੈ ਤੇ it was rejected. So ਆਪਾਂ ਇਹਦੇ ਬਾਰੇ ਹੁਣ we can't do anything ਪਰ I'm not done yet. Within November ਮੈਂ ਇੱਕ motion ਪੇਸ਼ ਕਰਨਾ Okay. that's going to say that ਕੋਈ council ਆਪਣੇ ਆਪ ਨੂੰ salary increase ਨਹੀਂ ਦੇ ਸਕਦੀ ਜੇ any salary increase should move to the next council. ਨੈਕਸਟ ਕਾਉਂਸਲ ਖੈਰ ਇਹਦੇ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ ਸਾਡੇ ਨਾਲ ਕੁਝ ਇੱਕ ਦਰਸ਼ਕ ਵੀ ਜੁੜ ਰਹੇ ਨੇ ਲੈਟਸ ਸੀ ਉਹ ਕੀ ਕਹਿਣਾ ਚਾਹੁੰਦੇ ਨੇ। 9056739700 905673 ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਦੇਖਦੇ ਹਾਂ ਸਾਡੇ ਪਹਿਲੇ ਜਿਹੜੇ ਵਿਊਅਰ ਨੇ ਕੀ ਕਹਿਣਾ ਚਾਹੁੰਦੇ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੈਲੋ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਚਰਚਾ ਵਿੱਚ। ਹਾਂਜੀ, ਮੈਂ ਭਾਵੇਂ ਬ੍ਰੈਂਪਟਨ ਚ ਨਹੀਂ ਰਹਿੰਦਾ ਜੀ ਜੀ ਪਰ ਮੇਰਾ ਕੰਸਰਨ ਇਹ ਹੈ ਵੀ ਅੱਜ ਦੇ ਵਰਲਡ ਦੇ ਵਿੱਚ 7% ਸੈਲਰੀ ਜਿਹੜੀ ਹੈ ਕਿਸੇ ਵੀ ਨਾ ਯੂਨੀਅਨਾਈਜ਼ ਕੰਪਨੀ ਦੀ ਨਾ ਨਾਨ ਯੂਨੀਅਨਾਈਜ਼ ਕੰਪਨੀ ਦੀ ਹੋਈ ਹੈ ਜੀ। ਤੇ ਬ੍ਰੈਂਪਟਨ ਦੇ ਜਿਹੜੇ ਸਿਟੀ ਕਾਉਂਸਲਰਸ ਨੇ ਹਾਊ ਵੁੱਡ ਦੇ ਗੈਟ 7% ਰੇਜ਼? ਓਕੇ, ਤੁਸੀਂ ਕਿਸ ਸ਼ਹਿਰ ਦੇ ਵਿੱਚ ਰਹਿੰਦੇ ਹੋ ਜੀ? ਆਨਸਰ ਦਿਸ ਕੁਐਸਚਨ ਪਲੀਜ਼। ਤੁਸੀਂ ਕਿਹੜੇ ਸ਼ਹਿਰ ਤੋਂ ਬੋਲ ਰਹੇ ਹੋ, ਪ੍ਰੋਗਰਾਮ ਦੇਖ ਰਹੇ ਹੋ? ਮੈਂ ਵੁੱਡਬ੍ਰਿਜ ਤੋਂ ਬੋਲ ਰਿਹਾ। ਠੀਕ ਹੈ ਜੀ। ਪਰ that doesn't matter anything. ਨਹੀਂ ਐਬਸੋਲੂਟਲੀ, ਮੈਂ ਤਾਂ ਜਸਟ ਇੱਕ ਕਿਉਰਿਓਸਿਟੀ ਸੇ ਪੁੱਛਿਆ ਕਿ ਤੁਸੀਂ ਪ੍ਰੋਗਰਾਮ ਸਾਡਾ ਕਿੱਥੇ ਬੈਠ ਕੇ ਦੇਖ ਰਹੇ ਹੋ। ਡੈਫੀਨਿਟਲੀ ਗੁਰਪ੍ਰੀਤ ਜੀ, ਇਟਸ ਅ ਬਿਗ ਕੰਸਰਨ ਕਿ 7% ਪੇ ਰਾਈਜ਼, ਆਪਣੀ ਤਨਖਾਹ ਆਪ ਹੀ ਕਾਉਂਸਲ ਨੇ ਵਧਾ ਲਈ ਹੈ। ਐਬਸੋਲੂਟਲੀ। ਦੇਖੋ ਜੀ ਹੁਣ ਲੋਕੀ ਸਟਰਗਲ ਕਰ ਰਹੇ ਨੇ ਜੀ, ਰਾਈਟ ਐਂਡ ਆਈ ਵਾਸ ਇਲੈਕਟਡ ਟੂ ਮੇਕ ਸ਼ੋਰ ਪੀਪਲਸ money is well spent. ਦੇਖੋ ਜੀ ਹੁਣ ਸਾਡੀ ਇੱਕ ਰਿਪੋਰਟ ਆਈ ਸੀ ਦਸੰਬਰ ਦੇ ਵਿੱਚ ਇੱਕ ਮਿਸਟਰ ਮਕਾਰਟਰ Jim McCarter he had a McCarter report ਤੇ ਉਹਨਾਂ ਨੇ ਕਿਹਾ ਕਿ ਲਿਸਨ ਤੁਹਾਡਾ $1.2 billion infrastructure gap you need $1.2 billion in repairs to infrastructure ਕੀ ਹੈ ਸਾਡੀਆਂ ਸੜਕਾਂ ਸਾਡੀ facilities ਜੀ ਜੀ। ਸਾਡੀ ਹੁਣ $140 million debt ਹੈ ਜੀ, ਰਾਈਟ। ਜਿਹੜੀ ਪਹਿਲੀ ਕਾਉਂਸਲ ਸੀਗੀ they said ਸਾਡੀ ਕੋਈ debt ਨਹੀਂ but we found out we had $140 million of debt. ਸਾਡੇ ਜਿਹੜੇ savings accounts ਸੀਗੇ our reserve accounts they're almost done. So ਸਾਡੀ ਜਿਹੜੀ ਹੁਣ ਗਾਂ ਚ ਜਿਹੜੀ flexibility ਹੋਗੀ ਉਹ decreased ਹੈ ਤੇ ਐਸ ਕਰਕੇ ਸਾਨੂੰ ਹੁਣ ਟੈਕਸ ਵਧਾਉਣਾ ਪਿਆ ਸੀ। ਟੋਟਲ ਸਾਡਾ 3.5% ਵਧਿਆ ਸੀ 2015 ਦੇ ਵਿੱਚ ਜੀ। ਬਿਕਾਜ਼ ਐਜ਼ ਯੂ ਨੋ ਈਵਨ ਜਿਹੜੇ ਆਪਣੇ ਵਿਊਅਰਸ ਨੇ ਉਹਨਾਂ ਨੂੰ ਪਤਾ ਕਿ ਜਦੋਂ ਆਪਾਂ ਘਰ ਚਲਾਉਂਦੇ ਆ ਜੀ ਜੀ, we have to make sure that we don't fall backwards. ਠੀਕ ਹੈ। Right, so we were forced to because of the mistakes of the past council. So ਆਪਾਂ ਕੀ ਕੀਤਾ ਸੀ ਆਪਾਂ ਸਾਰੇ ਸਿਟੀ ਹਾਲ ਦੇ ਵਿੱਚ ਸਾਰੇ ਜਿਹੜੇ EMPLOYEES ਨੇ ਉਹਨਾਂ ਦੀ ਸੈਲਰੀ ਫ੍ਰੀਜ਼ ਕੀਤੀ ਸੀ, ਆਪਣੀ ਵੀ ਸੈਲਰੀ ਫ੍ਰੀਜ਼ ਕੀਤੀ ਸੀ ਜੀ। So question ਇਹ ਹੈ why would we give ourselves a salary increase? Right. I fought against it. I was the most vocal against it. Like I said, ਦੂਜੀ ਵਾਰੀ ਕੋਸ਼ਿਸ਼ ਕੀਤੀ ਸੀ issue ਨੂੰ reopen ਕਰਨ ਵਾਸਤੇ. But again, I'm not done yet. I'm going to make sure that no council
going forward gives itself ਨਹੀਂ ਜੇ ਤੁਹਾਡੇ ਮੋਸ਼ਨ ਨੂੰ ਹੁਣੀ ਅਪਰੂਵਲ ਨਹੀਂ ਮਿਲੀ ਸਪੈਸ਼ਲ ਮੋਸ਼ਨ ਨੂੰ ਤੇ ਹੁਣ ਦੁਬਾਰਾ ਨਵੰਬਰ ਵਾਲੇ ਮੋਸ਼ਨ ਨੂੰ ਕੌਣ ਆ ਕੇ ਸਪੋਰਟ ਕਰੇਗਾ ਬਾਲੂ ਤਾਂ ਆ ਕੇ ਕਿਸੇ ਨੇ ਕਰਨੀ ਨਹੀਂ I am going to make sure that everybody knows about it. Okay. And I'm going to make sure that it gets. We have our due diligence. Saਡੀ ਆਪਣੀ responsibility to do our due diligence and make ਨਹੀਂ sure. ਉਹ ਸਿਰਫ ਇੱਕ ਪੋਲੀਟੀਕਲ ਸਟੇਟਮੈਂਟ ਬਣ ਕੇ ਰਹਿ ਜਾਏਗੀ ਕਿ ਦੇਖੋ ਮੈਂ ਤਾਂ ਆਪਣੇ ਵੱਲੋਂ ਆਵਾਜ਼ ਉਠਾਈ ਜਦ ਪਤਾ ਹੀ ਹੈ ਕਿ 11 ਵਿੱਚੋਂ 6 ਨੇ ਤਾਂ ਮੰਨਣਾ ਨਹੀਂ ਹੈ ਜਾਂ 7 ਨੇ ਨਹੀਂ ਮੰਨਣਾ ਤੇ ਤੁਹਾਡੀ ਆਵਾਜ਼ ਕੱਲੀ ਕੀ ਕਰੇਗੀ Well, I'm going to bring attention to it. Hopefully, it'll pass. Okay. Right. I'm not coming in for it to be a statement. Okay. I want results. I want results. Absolutely. And that's why the people elected me. And so we're going to do our best. We're going to bring that in. I'm going to make sure I speak to it. And I'll invite everybody to come in. If they check my Facebook, me Facebook, check kar sakte hain update vaste. I'll even come on your show again to let Absolutely. ਨਹੀਂ you are always welcome ਔਰ ਤੁਸੀਂ ਡੈਫੀਨੇਟਲੀ ਸੋਸ਼ਲ ਮੀਡੀਆ ਨੂੰ ਬੜਾ ਇਫੈਕਟਿਵਲੀ ਯੂਜ਼ ਕਰਦੇ ਹੋ ਉਹ ਚੀਜ਼ਾਂ ਵੀ ਤੁਸੀਂ ਕਮਿਊਨਿਟੀ ਔਰ ਕਨਸਟੀਟਿਊਐਂਟ ਸਾਹਮਣੇ ਲੈ ਕੇ ਆਉਂਦੇ ਜੋ ਕਿ ਉਹਨਾਂ ਨੂੰ ਖਾਬੋ ਖਿਆਲ ਵੀ ਨਹੀਂ ਹੁੰਦਾ so for that we really appreciate that. Right. Even ਨਿੱਕੀ ਮੋਟੀ ਕੋਈ ਗੱਲ ਹੋਵੇ ਜਿੱਦਾਂ ਹੁਣ ਅੱਜ ਮੈਂ ਪੋਸਟ ਦੀਵਾਲੀ ਦੀ fireworks the application the ਜਿਹੜੀ information ਉਹ ਮੈਂ post ਕੀਤਾ ਮੈਂ ਕਿਹਾ ਚਲੋ ਜੋ whatever people need to know post it on your Facebook or social media. ਜੀ ਸਾਡੇ ਅਗਲੇ ਕਾਲਰ ਵੀ ਜੁੜ ਰਹੇ ਨੇ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਹਾਂਜੀ ਮਨਨ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਰ ਹਾਂਜੀ ਗੁਰਪ੍ਰੀਤ ਭਾਈ ਸਤਿ ਸ਼੍ਰੀ ਅਕਾਲ ਭਾਜੀ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਆ ਵੀ ਚਲੋ ਜੇ ਸੈਲਰੀ ਦੀ ਗੱਲ ਏਡੀ ਵੱਡੀ ਵੀ ਜੇ ਵਧਾ ਵੀ ਲਈ ਬੇਸ਼ੱਕ ਇਹ ਤੋਂ ਲੱਖ ਵੀ ਕਰ ਲੈਣ ਓਕੇ ਆ ਪਰ ਇਹ ਪਹਿਲਾਂ ਕੁਝ ਕਰਕੇ ਦੇਣ ਵੀ ਮਤਲਬ ਇਹ ਨਾ ਕਰਨ ਵੀ ਇਹ ਸੈਲਰੀ ਲੋਕਾਂ ਦੇ ਸਿਰ ਤੋਂ ਲੈਣ ਪਹਿਲਾਂ ਕੋਈ ਸਿਟੀ ਦੇ ਵਿੱਚ ਬ੍ਰੈਂਪਟਨ ਦੇ ਵਿੱਚ ਕੋਈ ਇਹੋ ਜਿਹਾ ਬਿਜ਼ਨਸ ਲੈ ਕੇ ਆਉਣ ਜਿਹਦੇ ਉੱਪਰ ਸਿਟੀ ਨੂੰ ਟੈਕਸ ਮਿਲੇ ਕਿ ਉਹਦੇ ਵਿੱਚ ਹਾਂ ਵੀ ਇਹ ਕਹਿਣ ਵੀ ਹਾਂਜੀ ਆ ਲੋਕਾਂ ਦਾ ਅਸੀਂ ਟੈਕਸ ਰੇਜ਼ ਨਹੀਂ ਕੀਤਾ ਸਾਲ ਦੇ ਵਿੱਚ ਤੇ ਪਰ ਅਸੀਂ ਸੈਲਰੀ ਵੀ ਵਧਾ ਲਈ ਆਪਣੀ ਚਲੋ ਬਹੁਤ ਗੁੱਡ ਆ ਜੇ ਹੁਣ ਇਹਨਾਂ ਨੇ ਕਹਿਣਾ ਵੀ $300 ਤੁਸੀਂ ਦੇਖੋ ਜਿਹੜੀ ਨਵੀਂ ਕਾਉਂਸਲਰ ਬਣੀ ਪਿਛਲੇ ਸਾਲ ਇਹਨਾਂ ਨੇ 250 ਤੋਂ $300 ਟੈਕਸ ਵਧਾ ਦਿੱਤਾ ਜੀ ਤੇ ਮੈਨੂੰ ਲੱਗਦਾ 3.5% ਹੁਣ ਗਾਂ ਵਧਾਉਣ ਦੀ ਫਿਰ ਹੁਣ ਇਹਨਾਂ ਦੀ ਪੂਰੀ ਜਾਣੀ ਕਿ ਤਿਆਰੀ ਆ ਤਕਰੀਬਨ 8% ਤੇ ਤਕਰੀਬਨ ਆਵਾਜ਼ ਵਧ ਗਿਆ ਮੰਨਣ ਜੀ ਹੁਣ ਤੁਸੀਂ ਇਹ ਸੋਚੋ ਨਾ ਇਹ 8% ਟੈਕਸ ਵਧਾ ਕੇ 2 ਸਾਲਾਂ ਦੇ ਵਿੱਚ ਫਿਰ ਉਹਦੇ ਵਿੱਚੋਂ ਆਪਣੀ ਸੈਲਰੀ ਲੈ ਰਿਹਾ ਉਹ ਨਹੀਂ ਗੁੱਡ ਇਹ ਪਹਿਲਾਂ ਕੁਝ ਕਰਕੇ ਦਿਖਾਉਣ ਜਿੱਦਾਂ ਕੋਈ ਵੀ ਬੰਦਾ ਹੁਣ ਤੁਸੀਂ ਕਿਸੇ ਕੰਪਨੀ ਲਈ ਕੰਮ ਕਰਦੇ ਪਹਿਲਾਂ ਤੁਸੀਂ ਕੰਪਨੀ ਨੂੰ ਜੇ $100 ਦਾ ਕੰਮ ਕਰਕੇ ਦਿੰਦੇ ਉਹ ਚੋਂ $80 ਲੈਣੇ ਤੁਹਾਨੂੰ ਵਰਥ ਕਰਦੇ ਓਕੇ ਕਿਉਂਕਿ ਕੰਪਨੀ ਬੈਨੀਫਿਟ ਜਾ ਰਹੀ ਹੈ ਜੇ ਸਿਟੀ ਦਾ $1,00,000 ਦਾ ਫਾਇਦਾ ਕਰਨਗੇ ਸਾਲ ਦਾ ਉਹਦੇ ਵਿੱਚੋਂ $80,000 ਲੈ ਲੈਣ ਓਕੇ ਆ ਪਰ ਜੇ ਇਹ ਕਹਿਣ ਜੀ ਅਸੀਂ ਕੰਮ 50,000 ਦਾ ਕਰਨਾ ਪਰ ਸੈਲਰੀ 80,000 ਲੈਣੀ ਤੇ ਜਿਹੜਾ ਬਾਕੀ 30,000 ਉਹ ਕਿੱਥੋਂ ਲੈਣਾ ਜੀ ਲੋਕਾਂ ਦੇ ਟੈਕਸ ਦੇ ਵਿੱਚੋਂ ਇਹ ਬਹੁਤ ਗਲਤ ਗੱਲ ਆ ਨੰਬਰ 2 ਹੁਣ ਜਦੋਂ ਤੁਸੀਂ ਆ ਬ੍ਰੈਂਪਟਨ ਦੇਖਦੇ ਜੀ ਆਪਣੇ ਜਿਹੜਾ ਇੱਧਰ ਈਸਟ ਸਾਈਡ ਆ ਜੀ ਜੋ ਤੁਸੀਂ ਕੈਸਲਮੋਰ ਤੋਂ ਸ਼ੁਰੂ ਹੋ ਜਾਓ ਅੱਗੇ ਤੱਕ ਘਰ ਹੀ ਘਰ ਬਣਾਈ ਜਾਂਦੇ ਜੀ ਘਰ ਹੀ ਘਰ ਇਹ ਜਿੱਥੇ ਵੀ ਤੁਸੀਂ ਦੇਖ ਲਓ ਉੱਥੇ ਬੋਰਡ ਲਾ ਦਿੰਦੇ ਜੀ ਇਹ ਜੀ ਜ਼ੋਨਿੰਗ ਚੇਂਜ ਹੋਣ ਲੱਗੀ ਜਿੱਥੇ ਪਲਾਜ਼ਾ ਬਣਨਾ ਉੱਥੇ ਵੀ ਚੱਕ ਕੇ ਘਰ ਬਣਾਈ ਜਾਂਦੇ ਟਾਊਨ ਹਾਊਸ ਬਣਾਈ ਜਾਂਦੇ ਸਕੂਲ ਹੀ ਕਿਤੇ ਨਹੀਂ ਥਾਂ ਛੱਡ ਰਿਹਾ ਪਰ ਪਤਾ ਨਹੀਂ ਇੰਡਸਟਰੀ ਲੈ ਕੇ ਕਿੱਦਾਂ ਆਉਣਗੇ ਬ੍ਰੈਂਪਟਨ ਤੇ ਮੈਨੂੰ ਇਹ ਨਹੀਂ ਸਮਝਦਾ ਜੇ ਆ ਵੀ ਇੰਡਸਟਰੀ ਲੋਨ ਨੂੰ ਤਾਂ ਨਹੀਂ ਲੱਭਣਾ ਇਹਨਾਂ ਨੂੰ ਤਾਂ ਫਿਰ ਘਰ ਦੇ ਟਾਊਨ ਹਾਊਸ ਹੀ ਬਣਾਈ ਜਾਂਦੇ ਘਰ ਬਣਾਈ ਜਾਂਦੇ ਗਾਂ ਅੱਗੇ ਤੱਕ ਜੀ ਬਹੁਤ ਧੰਨਵਾਦ ਜੀ ਤੁਹਾਡੇ ਦੋਨੋਂ ਹੀ ਸਵਾਲ ਬਹੁਤ ਹੀ ਵੈਲਿਡ ਨੇ ਮੈਂ ਸਮਝਦਾ ਹਰ ਸ਼ਖਸ ਦੀ ਜ਼ੁਬਾਨ ਦੇ ਉੱਤੇ ਜਿਹੜਾ ਬ੍ਰੈਂਪਟਨ ਚ ਰਹਿੰਦਾ ਹੈ ਉਹਦੇ ਹੋਣੇ ਚਾਹੀਦੇ ਨੇ ਔਰ ਉਹਨਾਂ ਨੂੰ ਜਵਾਬਦੇਹੀ ਮੰਗਣੀ ਚਾਹੀਦੀ ਹੈ ਜਿਹੜੇ ਸਾਡੇ ਸਿਟਿੰਗ ਕਾਉਂਸਲ ਹੈ ਸੋ ਗੁਰਪ੍ਰੀਤ ਜੀ absolutely both points do you agree? Absolutely Vijay I think ਤੁਹਾਡਾ ਬਹੁਤ ਵਧੀਆ ਕੁਐਸਚਨ ਸੀਗਾ ਤੇ like I said we got a big mess ਬਹੁਤ ਵੱਡੀ ਸਾਨੂੰ ਮੈਸ ਮਿਲੇ we're trying to clean it up right now ਦੇਖੋ ਜੀ ਹੁਣ ਸਾਡਾ ਜਿਹੜਾ property tax to commercial industry split ਹੈ it's 80-20 okay if you can believe that so ਸਾਡੀ ਸਿਟੀ ਦੇ ਵਿੱਚ ਹੁਣ 80% ਘਰ ਨੇ ਜਿੱਥੋਂ ਸਾਨੂੰ ਹੁਣ property tax ਮਿਲਦਾ ਤੇ 20% commercial is that healthy that's not healthy at all and that's something that I'm trying to work on now ਦੇਖੋ ਜੀ ਹੁਣ ਸਾਡੇ north east Brampton ਦੇ ਵਿੱਚ Clark Way north of Clark Way and countryside ਸਾਡੀ ਗੱਲ ਹੁਣ ਚੱਲਦੀ ਪਈ ਹੈ ਮਤਲਬ ਕੰਪਨੀਆਂ ਦੇ ਨਾਲ ਇੰਡਸਟਰੀ ਦੇ ਨਾਲ ਕਿ ਤੁਸੀਂ 300 ਏਕੜ ਤੁਸੀਂ ਇੱਥੇ ਡਿਵੈਲਪ ਕਰੋ we're going to get 11 either warehouses or factories put there in Ward 9 and 10 right number 2 is this though that there's a development called Heritage Heights it's the northwest corner 4,200 acres that's still undeveloped now there's some issue with that ਜਿਹਦੇ ਤੇ ਆਪਾਂ ਹੁਣ ਕੰਮ ਕਰ ਰਹੇ ਹਾਂ ਆਪਾਂ ਚਾਹੁੰਦੇ ਨੇ ਕਿ ਉੱਥੇ ਘਰ ਬਣ we want to make sure there's industry there ਕਿਉਂਕਿ ਹੁਣ 2018 ਤੱਕ ਸਾਨੂੰ ਪਤਾ ਲੱਗਣਾ ਕਿ ਹਾਈਵੇ ਐਗਜ਼ੈਕਟਲੀ ਕਿੱਥੋਂ ਨਿਕਲਣਾ ਹੈ ਨਾ ਜੀ ਜੀ you can google it at home it's called the GTA West Corridor it's going to come from 427 above Mayfield the south ਉਹ ਹਾਈਵੇ ਜਾਣੀ ਹੈ ਮਿਲਟਨ ਚ ਨਿਕਲਣਾ ਜਾ ਕੇ ਮਿਲਟਨ ਚ ਨਿਕਲਣਾ is going to connect to the 407 and 401 so ਕਈ ਹੁਣ ਉਹ
ਜਿਹੜਾ ਹੈਰੀਟੇਜ ਹਾਈਟਸ ਪ੍ਰੋਜੈਕਟ ਰਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ ਆਪਾਂ ਕਹਿੰਦੇ ਲਿਸਨ ਲੈਟਸ ਵੇਟ ਫॉर द ਹਾਈਵੇ ਟੂ ਬੀ ਡਿਸਾਈਡਡ ਕਿ ਕਿੱਥੇ ਨਿਕਲਣਾ and let's focus on business in ਡੈਫੀਨਿਟਲੀ ਜਿਹੜੇ ਉਹਨਾਂ ਦੋ ਸਪੌਟਸ ਰਹਿ ਗਏ ਨੇ ਨਾਰਥ ਈਸਟ ਔਰ ਜਿਹੜਾ ਨਾਰਥ ਵੈਸਟ ਦਾ ਮੇਰੇ ਖਿਆਲ ਇੱਥੇ ਇੰਡਸਟਰੀ ਆਣੀ ਬਹੁਤ ਜ਼ਰੂਰੀ ਹੈ। ਗੁਰਪ੍ਰੀਤ ਜੀ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ, ਲੇਕਿਨ ਤੁਹਾਡੇ ਨਾਲ ਗੱਲਬਾਤ ਚੱਲਦੀ ਰਹੇਗੀ। ਇਹ ਗੱਲ ਕੰਟੀਨਿਊ ਕਰਾਂਗੇ, ਬਿਲਕੁਲ ਆ ਗੱਲ ਕੰਟੀਨਿਊ ਕਰਾਂਗੇ। ਉਸ ਤੋਂ ਬਾਅਦ ਯੂਨੀਵਰਸਿਟੀ ਦੀ ਗੱਲ ਕਰਨੀ ਹੈ, LRT ਦੀ ਕਰਨੀ ਹੈ, ਔਰ ਜਿਹੜੀਆਂ ਹੁਣੀ ਇਲੈਕਸ਼ਨਾਂ ਹੋ ਕੇ ਗਈਆਂ ਨੇ ਉੱਤੇ ਵੀ ਤੁਹਾਡੀ ਫੀਡਬੈਕ ਜ਼ਰੂਰ ਲੈਣੀ ਹੈ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੋਗਰਾਮ ਦੇਖ ਰਹੇ ਹੋ ਅੱਜ ਦੀ ਚਰਚਾ ਔਨ ਪੰਜਾਬ ਟੈਲੀਵਿਜ਼ਨ। ਛੋਟੀ ਜਿਹੀ ਬ੍ਰੇਕ ਤੋਂ ਬਾਅਦ ਦੁਬਾਰਾ ਫਿਰ ਮਿਲਦੇ ਹਾਂ। ਸਟੇ ਟਿਊਨਡ ਵਿਦ ਪੰਜਾਬ ਟੈਲੀਵਿਜ਼ਨ। ਕਾਰਪਟ ਐਂਡ ਫਲੋਰਿੰਗ। ਕੀ ਤੁਸੀਂ ਹਾਰਡਵੁੱਡ ਫਲੋਰ, ਕਾਰਪਟ, ਲੈਮੀਨੇਟ ਫਲੋਰ ਜਾਂ ਫਿਰ ਟਾਇਲਸ ਬਹੁਤ ਸਸਤੇ ਰੇਟ ਤੇ ਖਰੀਦਣਾ ਚਾਹੁੰਦੇ ਹੋ ਤਾਂ ਬੈਸਟ ਬਾਰਗਨ ਕਾਰਪਟ ਐਂਡ ਫਲੋਰਿੰਗ ਨੂੰ ਸੇਵਾ ਦਾ ਮੌਕਾ ਦਿਓ। ਪਿਛਲੇ ਲੰਬੇ ਸਮੇਂ ਤੋਂ ਤੁਹਾਨੂੰ ਸਰਵਿਸ ਦਿੰਦੇ ਆ ਰਹੇ ਨੇ। ਕੰਟਰੈਕਟਰਸ ਵਾਸਤੇ ਸਪੈਸ਼ਲ ਰੇਟਸ ਦਿੱਤੇ ਜਾਂਦੇ ਨੇ। ਇਹਨਾਂ ਤੋਂ ਕਸਟਮ ਸਟੇਅਰਸ ਵੀ ਤਿਆਰ ਕਰਵਾ ਸਕਦੇ ਹੋ। ਬੈਸਟ ਬਾਰਗਨ ਕਾਰਪਟ ਐਂਡ ਫਲੋਰਿੰਗ 1332 ਖਾਲਸਾ ਡਰਾਈਵ, ਮਿਸਿਸਾਗਾ ਦੇ ਵਿੱਚ। 905 696 7877। ਬੈਸਟ ਬਾਰਗਨ। ਇੰਡੀਆ ਬਾਜ਼ਾਰ 1974 ਤੋਂ ਕਮਿਊਨਿਟੀ ਦੇ ਵਿੱਚ ਬਿਜ਼ਨਸ ਦੀਆਂ ਪਲਾਂਘਾਂ ਪੜਦਾ ਹੋਇਆ ਇੰਡੀਆ ਬਾਜ਼ਾਰ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਇੰਡੀਅਨ ਐਂਡ ਕੈਨੇਡੀਅਨ ਗਰੋਸਰੀ, ਹਰੀਆਂ ਸਬਜ਼ੀਆਂ, ਤਾਜ਼ੇ ਫਲ ਫਰੂਟ, ਮੀਟ, ਰੈਸਟੋਰੈਂਟ ਅਤੇ ਟੇਕ ਆਊਟ ਦੀ ਸੇਵਾ ਉਪਲਬਧ ਹੈ। ਤੁਸੀਂ ਬੈਠ ਕੇ ਖਾ ਵੀ ਸਕਦੇ ਹੋ। ਟੂ ਲੋਕੇਸ਼ਨ ਟੂ ਸਰਵ ਯੂ, ਐਲਬੀਅਨ ਐਂਡ ਇਜ਼ਲਿੰਟਨ, ਸੈਂਡਰਵੁੱਡ ਐਂਡ ਬਵੇਟ ਤੇ 905 840 1116। ਇੰਡੀਆ ਬਾਜ਼ਾਰ, always fresh. Herba Vision is a full-service upscale optical store offering a large collection of designer eyewear and sunglasses. A perfect combination of style, service, quality, and value. Your vision is our focus. Our friendly opticians will find what's best for you. Visit one of our locations near you. Herba Vision, changing the face of our growing clientele. Get framed right here. Call 416-366-HERBA, 366-7872. ਵੈਜੀ ਫਲੇਮ ਪੀਜ਼ਾ ਖੁੱਲ ਚੁੱਕਾ ਹੈ ਮਾਲਟਨ ਵਿੱਚ। ਲਿਬਾਸ ਆਫ ਇੰਡੀਆ ਦੇ ਬਿਲਕੁਲ ਗੁਆਂਢ ਆਪਣੀ ਤਰ੍ਹਾਂ ਦਾ ਪਹਿਲਾ ਪੀਜ਼ਾ, ਜਿੱਥੇ ਵੈਜੀ ਪੈਪਰੋਨੀ, ਵੈਜੀ ਚਿਕਨ ਅਤੇ ਨਾਨ ਵੈਜ ਲੁੱਕ ਵਾਲੀਆਂ ਸਾਰੀਆਂ ਵਸਤੂਆਂ ਵਰਤੀਆਂ ਜਾਂਦੀਆਂ ਨੇ। ਬਿਲਕੁਲ ਫਰੈਸ਼ ਵੈਜੀਟੇਬਲ ਯੂਜ਼ ਕੀਤੀਆਂ ਜਾਂਦੀਆਂ ਨੇ। ਵੈਜੀਟੇਰੀਅਨ ਫਿਸ਼ ਐਂਡ ਚਿਪਸ ਤੇ ਵੈਜੀਟੇਰੀਅਨ ਬਰੀਟੋ ਖਾਓ ਅਤੇ ਨਿਹਾਲ ਹੋ ਜਾਓ। ਵੈਜੀ ਫਲੇਮ ਪੀਜ਼ਾ 7201 에ਅਰਪੋਰਟ ਰੋਡ, ਮਾਲਟਨ ਦੇ 905 956 6400। ਵੈਜੀ ਫਲੇਮ। ਪੰਜਾਬ ਟੈਲੀਵਿਜ਼ਨ ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫੇਰ ਨਿੱਘਾ ਸਵਾਗਤ। ਅੱਜ ਦੀ ਚਰਚਾ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ। ਮੈਂ ਹਾਂ ਤੁਹਾਡਾ ਹੋਸਟ ਮਨਨ ਗੁਪਤਾ, ਔਰ ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਬਹੁਤ ਹੀ ਖਾਸ ਮਹਿਮਾਨ ਪਹੁੰਚੇ ਨੇ। ਸਿਟੀ ਆਫ ਬ੍ਰੈਂਪਟਨ ਦੀ ਸਿਟੀ ਕਾਉਂਸਲ ਤੋਂ ਵਾਰਡ ਨੰਬਰ 9-10 ਦੇ ਸਿਟੀ ਕਾਉਂਸਲਰ ਗੁਰਪ੍ਰੀਤ ਸਿੰਘ ਢਿੱਲੋਂ ਜੀ। ਗੁਰਪ੍ਰੀਤ ਜੀ ਇੱਕ ਵਾਰ ਫੇਰ ਤੁਹਾਡਾ ਨਿੱਘਾ ਸਵਾਗਤ। ਥੈਂਕ ਯੂ ਸੋ ਮਚ ਵੀਰ ਜੀ। ਗੱਲਾਂ ਚੱਲ ਰਹੀਆਂ ਸੀਗੀਆਂ ਬ੍ਰੇਕ ਤੋਂ ਜਾਣ ਤੋਂ ਪਹਿਲਾਂ, ਕਾਫੀ ਸਾਰੇ ਮੁੱਦਿਆਂ ਉੱਤੇ ਤੁਸੀਂ ਛੇੜਿਆ, ਲੇਕਿਨ ਜਿਹੜਾ ਲਾਸਟ ਟੌਪਿਕ ਸੀਗਾ ਉਹ ਸੀਗਾ ਕਿ ਬ੍ਰੈਂਪਟਨ ਦੇ ਵਿੱਚ ਹੁਣ ਇੰਡਸਟਰੀ ਜਾਂ ਨਵੇਂ ਵੱਡੀਆਂ ਜਿਹੜੇ ਅਦਾਰੇ ਨੇ ਉਹਨਾਂ ਲਈ ਜਗ੍ਹਾ ਕੋਈ ਬਚੀ ਵੀ ਹੈ ਜਾਂ ਨਹੀਂ ਬਚੀ। ਸਭ ਜਗ੍ਹਾ ਟਾਊਨ ਹਾਊਸ ਜਾਂ ਡਿਟੈਚ ਜਾਂ ਸੈਮੀ ਡਿਟੈਚ ਘਰਾਂ ਦੀ ਝੜੀ ਲੱਗ ਜਾਣੀ ਹੈ। ਤੁਸੀਂ ਕੁਝ ਦੱਸ ਰਹੇ ਸੀਗੇ ਕਿ ਜਿਹੜਾ ਵੈਸਟ ਨਾਰਥ ਵੈਸਟ ਏਰੀਆ ਹੈਗਾ ਜਾਂ ਨਾਰਥ ਈਸਟ ਜਿਹੜੇ 2 ਬਲਾਕਸ ਰਹਿ ਗਏ ਨੇ ਉਹਨਾਂ ਵਿੱਚ ਹੀ ਸ਼ਾਇਦ ਜਗ੍ਹਾ ਬਚੀ ਹੈ। ਉਹ 4200 ਏਕੜਸ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਓਕੇ, ਉਹ ਟੂ ਮੇਕ ਸ਼ੋਰ ਕਿ ਉਹ EMPLOYMENT ਲੈਂਡ ਉਹ ਰਹਿਣ, ਨਾ ਕਿ ਉੱਤੇ ਘਰ। ਕਿਉਂਕਿ EMPLOYMENT ਨੰਬਰਸ ਉੱਤੇ ਆਣੇ ਬਹੁਤ ਜ਼ਰੂਰੀ ਹੈ। ਬ੍ਰੈਂਪਟਨ ਨੂੰ ਬੈਡਰੂਮ ਸਿਟੀ ਦੇ ਤੌਰ ਤੇ ਜਾਣਿਆ ਜਾਂਦਾ ਹੈ। ਉਹ ਐਗਜ਼ੈਕਟਲੀ ਵੀ ਜੀ, ਲਾਈਕ ਆਈ ਸੈਡ 80% ਘਰ ਨੇ, 20% ਕਮਰਸ਼ੀਅਲ ਇੰਡਸਟਰੀ ਹੈ। To give you another point, ਜਦੋਂ ਆਪਾਂ ਹੁਣ ਕੰਪੈਰੀਜ਼ਨ ਕਰਦੇ ਹਾਂ ਯੂਜੂਅਲੀ ਮਿਸੀਸਾਗਾ ਨਾਲ ਕਰਦੇ ਹਾਂ ਜੀ, ਸੇਮ ਸਾਈਜ਼ ਸਿਟੀ, ਸੇਮ ਏਜ, ਤੇ ਦੇਖੋ ਜੀ ਉੱਥੇ ਇੱਕ ਰੇਸ਼ੀਓ ਲਿਵ ਵਰਕ ਰੇਸ਼ੀਓ। ਓਕੇ, ਮਤਲਬ I'll just give you the statistics. ਜੀ ਜੀ। ਮਿਸੀਸਾਗਾ ਦੇ ਵਿੱਚ for every 3 persons there's 2 jobs. Okay, so their ratio is 66%. ਸਾਡੇ ਬ੍ਰੈਂਪਟਨ ਦੇ ਵਿੱਚ for every 3 persons there's 1 job, ਮਤਲਬ ਕਿ ਉਹਨਾਂ ਕੋਲ double jobs ਨੇ। So Mississauga has been in the business of city building. Right. Brampton has been in the business of housing, building houses.
And this is something we need to change. I think some of the residents who appreciate ਕਰਦੇ ਨੇ ਕਿ ਹੁਣ at least ਉਹਨਾਂ ਦਾ ਜਿਹੜਾ ਕਾਉਂਸਲਰ ਉਹ ਜਾ ਕੇ ਬੋਲਦਾ ਇਹਦੇ against. And so that's what I've been doing. I've been fighting against it. I've been fighting for jobs. I've been fighting for a university there because these statistics are not good. But ਸਾਡੇ ਕੋਲ ਅਜੇ hope ਹੈਗਾ for the future. And that's what we're going to do is we're going to fight to make sure ਮੈਂ ਚਾਹੁੰਦਾ ਕਿ ਲੋਕ ਇੱਥੇ ਰਹਿਣ ਵੀ ਇੱਥੇ ਆਪਣੇ ਬੱਚਿਆਂ ਨੂੰ ਪਾਲਣ ਵੀ ਖੇਡਣ ਵੀ ਤੇ ਕੰਮ ਵੀ ਕਰਨ ਬਿਲਕੁਲ ਜੀ ਆਲ ਅੰਡਰ ਵਨ ਰੂਫ ਹੋਣਾ ਚਾਹੀਦਾ ਜਿਹਨੂੰ ਕਹਿੰਦੇ ਨਾ ਵੈਨ ਵੀ ਗੋ ਟੂ ਐਨੀ ਬਿਗ ਸਟੋਰ ਕਿਵੇਂ ਵੱਡੇ ਸਟੋਰ ਦੇ ਸਭ ਸਮਾਨ ਇੱਥੋਂ ਮਿਲ ਜਾਂਦਾ ਸੋ ਉਹੀ ਹਾਲ ਸਿਟੀ ਦਾ ਵੀ ਹੋਣਾ ਚਾਹੀਦਾ ਕਿ ਬੱਚਿਆਂ ਦੇ ਪੜ੍ਹਨ ਦੇ ਲਈ ਐਲੀਮੈਂਟਰੀ ਜੋ ਹਾਇਰ ਸਕੂਲ ਤਾਂ ਹੈਗੇ ਨੇ ਯੂਨੀਵਰਸਿਟੀ ਵੀ ਹੋਣੀ ਚਾਹੀਦੀ ਹੈ ਟ੍ਰਾਂਜ਼ਿਟ ਵੀ ਹੋਣਾ ਚਾਹੀਦਾ ਵਧੀਆ ਜੌਬਸ ਵੀ ਹੋਣੀਆਂ ਚਾਹੀਦੀਆਂ ਨੇ ਵਧੀਆ ਰੈਕ੍ਰੀਏਸ਼ਨ ਦੇ ਸਾਧਨ ਵੀ ਹੋਣੇ ਚਾਹੀਦੇ ਨੇ ਅਸੀਂ ਹੋਰ ਸ਼ਹਿਰਾਂ ਵਿੱਚ ਕਿਉਂ ਜਾਈਏ Well, this is the problem we're trying to fix. Like I said, 66% of Bramptonians work outside of Brampton. That's not good. That's not good. Definitely, that's not a good, healthy sign for a prospering city like Brampton. We are the 9th largest city in Canada, and still all these bottlenecks are. No, exactly. Yeah. ਹੁਣ ਗੱਲ ਕਰਾਂਗੇ LRT ਦੀ, light rail transit. It's one of the very, very hot topics. Right. Or we are just few days away. October 27 ਨੂੰ ਜਿਹੜੀ ਫਾਈਨਲ VOTING ਹੋਪਫੁਲੀ ਉਸ ਦਿਨ ਪਏਗੀ ਸਪੈਸ਼ਲ ਜਿਹੜਾ ਤੁਸੀਂ ਸੈਸ਼ਨ ਬੁਲਾਇਆ ਹੈ ਰੋਜ਼ ਥੀਏਟਰ ਦੇ ਵਿੱਚ ਲੁਕਿੰਗ ਐਟ ਦਾ ਬਿਗ ਸਾਈਜ਼ ਆਫ ਦਾ ਕਮਿਊਨਿਟੀ ਵਿਚ ਮਾਈਟ ਪਾਰਟਿਸਿਪੇਟ ਕੀ ਲੱਗ ਰਿਹਾ ਹੈ ਕਿ ਵੇਅਰ ਡੂ ਵੀ ਸਟੈਂਡ ਬਿਕੋਜ਼ ਟੈਕਸ ਪੇਅਰਸ ਦਾ 60,000 ਤੋਂ ਜ਼ਿਆਦਾ ਹੋਰ ਡਾਲਰ ਤੁਸੀਂ ਖਰਚ ਕਰਵਾ ਰਹੀ ਹੈ ਕਾਉਂਸਲ ਔਨ ਫੈਸਿਲਿਟੇਸ਼ਨ ਸੈਸ਼ਨਸ ਤੁਹਾਨੂੰ ਲੱਗਦਾ ਹੈ ਕਿ ਉਹ 60,000 ਦਾ ਕੁਝ ਨਤੀਜਾ ਨਿਕਲੇਗਾ ਦੇਖੋ ਜੀ ਪ੍ਰੋਵਿੰਸ ਨੇ ਸਾਨੂੰ ਇੱਕ ਚੋਇਸ ਦਿੱਤੀ ਹੈ ਦੋ ਚੋਇਸਾਂ ਯੈਸ অর ਨੋ ਐਬਸੋਲੂਟਲੀ ਤੇ ਇਹ ਬਾਕੀ ਦੇ ਜਿਹੜੇ ਰੂਟਸ ਨੇ going down McLaughlin or they said no yeah so council ਨੇ ਕੀ ਕੀਤਾ ਤੁਹਾਡਾ ਹੋਰ ਪੈਸਾ ਵੇਸਟ ਕੀਤਾ ਇੱਕ ਫੈਸਿਲਿਟੇਟਰ ਤੇ ਕਾਉਂਸਲ ਕਈ ਕਾਉਂਸਲਰ ਕਹਿੰਦੇ ਸਾਨੂੰ ਹੋਰ ਇਨਫੋਰਮੇਸ਼ਨ ਦੀ ਲੋੜ ਹੈ ਐਂਡ ਸਾਡੀ ਅੱਜ ਐਕਚੁਅਲੀ ਮੀਟਿੰਗ ਸੀਗੀ ਸੋ ਮੈਂ ਤੁਹਾਨੂੰ ਥੋੜੀ ਬੈਕਗ੍ਰਾਉਂਡ ਦੱਸ ਦਵਾਂ ਕਿ ਇਹ ਵਰਕਸ਼ਾਪਸ ਸਾਡੀਆਂ ਹੁੰਦੀਆਂ ਨੇ ਤੇ ਉਹ ਇਹਨਾਂ ਨੇ ਕਿਹਾ ਸਾਨੂੰ ਇਨਫੋਰਮੇਸ਼ਨ ਚਾਹੀਦੀ ਸੋ ਇੱਕ ਫੈਸਿਲਿਟੇਟਰ ਆਇਆ he holds the workshop ਤੇ it cost us $54,000 for the first workshop ਤੇ ਜਿਹੜੇ subsequent ਗਾਂ ਦੇ ਜਿਹੜੇ workshops ਨੇ it's $9,000 each day so ਇੱਕ ਮੇਨ ਹੋ ਚੁੱਕੀ ਉਸ ਤੋਂ ਦੋ ਐਡੀਸ਼ਨਲ ਹੋ ਚੁੱਕੀਆਂ ਨੇ so already 68,000 ਹੋ ਚੁੱਕੀ we might have one Monday ਤੇ ਮੇਰਾ ਕੁਐਸਚਨ ਹੈ ਬਾਕੀ ਕਾਉਂਸਲਰਸ ਨੂੰ ਇਹ ਹੈ ਕਿ ਜੇ yes or no ਹੈ what do you need more information on other routes for they're wasting time ਤੁਹਾਡਾ taxpayer ਦਾ ਪੈਸਾ ਵੇਸਟ ਕਰਦੇ ਪਏ ਆ and I'm in support of the LRT ਦੇਖੋ ਜੀ ਜੇ ਆਪਣੇ firstly ਆਪਣੇ ਡਾਊਨਟਾਊਨ ਦੇ ਵਿੱਚ ਲੋਕੀ ਬਹੁਤ ਘੱਟ ਹੁੰਦੇ ਨੇ why because we don't have anything there ਸਾਡਾ ਕੋਈ ਰੈਸਟੋਰੈਂਟ ਡਿਸਟ੍ਰਿਕਟ ਹੈ ਨਹੀਂ entertainment ਡਿਸਟ੍ਰਿਕਟ ਹੈ ਨਹੀਂ ਸਾਡੀ ਕੋਈ ਯੂਨੀਵਰਸਿਟੀ ਹੈ ਨਹੀਂ there is no business there there's really nothing there there's no jobs no job opportunities for our kids ਤੇ ਕਈ ਹੁਣ ਕਾਉਂਸਲਰ ਕਹਿੰਦੇ ਨੇ I don't speak disrespectfully against councillors but I question some of their decisions ਕਈ ਨੂੰ 30 ਸਾਲ ਹੋ ਗਏ ਬੈਠਿਆਂ ਨੂੰ and I'm like listen what have you really done for our downtown ਜੀ ਹੁਣ ਖਾਸ ਕਰਕੇ ਜਿਹੜੇ ਡਾਊਨਟਾਊਨ ਦੇ ਕਾਉਂਸਲਰਸ ਨੇ downtown the councillors they listen we need progress we need to move forward ਦੇਖੋ ਜੀ you can some kids they keep playing with a toy might be good for a 1-year-old to play with a small toy but if a 7-year-old's playing with that toy it doesn't look good you have to grow up and we need to grow up now we can't be doing the same things we need an LRT we need big business coming in we need the banks to start coming in we need jobs we need some of those large office firms coming into our downtown so we can't remain a young city anymore we're a big city now we're almost 600,000 people ਜੀ ਸੋ ਤੁਹਾਨੂੰ ਕੀ ਲੱਗਦਾ ਕਿ LRT ਤੇ ਜੋ ਐਸਲੇ ਡੈਡਲੌਕ ਹੈ the council is right split into the middle ਤਦੀ ਜਿਹੜਾ ਜੁਲਾਈ 8 ਨੂੰ ਫੈਸਲਾ ਹੋਣਾ ਸੀਗਾ ਉਹ ਡਿਲੇ ਕਰ ਦਿੱਤਾ ਗਿਆ now it is finally coming to to the decision time on October 27 ਤੁਹਾਨੂੰ ਕੀ ਲੱਗਦਾ ਕਿ ਇਸ ਫੈਸਿਲਿਟੇਸ਼ਨ ਤੋਂ ਬਾਅਦ ਕੁਝ ਡੈਡਲੌਕ ਰਿਜ਼ੋਲਵ ਹੋਣ ਦੇ ਚਾਂਸ ਹੈ ਜਾਂ ਅਗੇਨ ਇਟ ਵਿਲ ਬੀ ਅ ਬਿਗ ਨੋ ਟੂ ਪ੍ਰੋਵਿੰਸ ਕਿਉਂਕਿ ਪ੍ਰੋਵਿੰਸ ਨੇ ਤਾਂ ਕਹਿ ਦਿੱਤਾ ਕਿ ਅਸੀਂ ਜਿਹੜਾ $1.6 ਬਿਲੀਅਨ ਹੈ ਉਹ ਅਸੀਂ ਇਸ LRT ਤੇ ਲਗਾਉਣਾ ਹੈ ਜੇ ਬ੍ਰੈਂਪਟਨ ਕਮਸ ਔਨ ਦਾ ਟੇਬਲ ਇਟਸ ਪ੍ਰੀਟੀ ਗੁੱਡ ਅਦਰਵਾਈਜ਼ ਅਸੀਂ ਸਟੀਲਸ ਤੋਂ ਅੱਗੇ ਬ੍ਰੈਂਪਟਨ ਦੇ ਵਿੱਚ ਜਿਹੜਾ LRT ਆ ਨਹੀਂ ਲੈ ਕੇ ਜਾਵਾਂਗੇ ਨਾਰਥ ਬਾਉਂਡ I'm hopeful you're hopeful I always keep hope it will be a big missed opportunity we've had so many missed opportunities in Brampton I don't think we need another one we can't afford another one ਇਹ ਸਾਡੇ ਬੱਚਿਆਂ ਦਾ ਫਿਊਚਰ ਦਾ ਸਵਾਲ ਹੈ ਜੀ ਕਿਉਂਕਿ ਹੁਣ ਮੈਂ ਯੂਨੀਵਰਸਿਟੀ ਕਮੇਟੀ ਤੇ ਹਾਂ ਜੀ ਆਪਾਂ ਹੁਣ ਯੂਨੀਵਰਸਿਟੀਜ਼ ਦੇ ਨਾਲ ਡਾਇਰੈਕਟਲੀ ਗੱਲ ਕਰਦੇ ਹਾਂ ਉਹਨਾਂ ਦਾ one of the main ਉਹਨਾਂ ਦੇ ਜਿਹੜੇ ਰਿਕੁਐਸਟ ਨੇ ਕਿ ਤੁਹਾਡਾ ਜਿਹੜਾ ਟ੍ਰਾਂਜ਼ਿਟ ਸਿਸਟਮ ਹੈ ਉਹ ਵਧੀਆ ਹੋਣਾ ਚਾਹੀਦਾ ਕਿਉਂਕਿ ਹੁਣ 10
10 to 20,000 kids are going to be coming in. Right. ਤੇ we need a method, ਸਾਨੂੰ ਇੱਕ ਤਰੀਕਾ ਚਾਹੀਦਾ ਉਹਨਾਂ ਨੂੰ transport ਕਰਨ ਵਾਸਤੇ in and out of the city. So that's one of the major requests that they do have. So ਸਾਡੇ university ਦੇ chances LRT ਦੇ depend ਕਰਦੇ। ਸੋ ਤੁਹਾਨੂੰ ਲੱਗਦਾ ਕਿ ਉਹ ਇੱਕ 9 ਮਾਸ ਦਾ ਜਿਹੜਾ ਹੈਗਾ ਰਿਸ਼ਤਾ ਉਹਦੇ ਵਿੱਚ ਕਿ ਜੇ ਉਹ ਆਏਗਾ ਤਦ ਹੀ ਸਾਨੂੰ LRT ਜੇ ਆਏਗੀ ਤਦ ਹੀ ਯੂਨੀਵਰਸਿਟੀ ਆਏਗੀ, ਜਾਂ ਯੂਨੀਵਰਸਿਟੀ ਜੇ ਡਿਲੇ ਹੁੰਦੀ ਹੈ ਤੇ ਇਹਦਾ ਮਤਲਬ LRT ਵੀ ਡਿਲੇ ਹੋਏਗੀ? Do you think both go hand in glove? I think it's hand in hand, to be honest with you. I think it's one of the main requests. Dekho, if you don't have transportation to the university, right, if it's hard to get there, who will come? Dekho, ek regional responsibility ਹੈਗੀ ਹੈ to the GTA, to the GTHA, Greater Toronto, Hamilton area, ਕਿ ਜੇ ਕੋਈ ਬੱਚਾ ਹੈਮਿਲਟਨ ਚ ਰਹਿੰਦਾ, we need to make sure that he gets to the university as well. ਰਾਈਟ। ਮੈਂ ਦਰਸ਼ਕਾਂ ਦੇ ਜਾਣਕਾਰੀ ਲਈ ਦੱਸ ਦਵਾਂ ਕਿ ਜਿਹੜਾ LRT ਹੈ ਲਾਈਟ ਰੇਲ ਟ੍ਰਾਂਜ਼ਿਟ ਤਕਰੀਬਨ 23 ਕਿਲੋਮੀਟਰ ਲੰਬੀ ਜਿਹੜੀ ਰੇਲ ਟ੍ਰਾਂਜ਼ਿਟ ਦੀ ਸਰਵਿਸ ਹੋਏਗੀ ਪੋਰਟ ਗ੍ਰੈਡਿਟ ਤੋਂ ਲੈ ਕੇ ਮਿਸੀਸਾਗਾ ਤੋਂ ਬ੍ਰੈਂਪਟਨ ਦਾ ਜਿਹੜਾ ਡਾਊਨਟਾਊਨ ਦਾ ਗੋ ਸਟੇਸ਼ਨ ਹੈ। ਸੋ 23 ਕਿਲੋਮੀਟਰ ਵਿੱਚ ਤਕਰੀਬਨ 26 ਸਟੇਸ਼ਨ ਬਣਨਗੇ, ਜਿਨ੍ਹਾਂ ਵਿੱਚ 19 ਸਟੇਸ਼ਨ ਜਿਹੜੇ ਨੇ ਸਟਾਪਸ ਨੇ ਉਹ ਮਿਸੀਸਾਗਾ ਦੇ ਵਿੱਚ ਨੇ ਔਰ 7 ਸਟਾਪ ਜਿਹੜੇ ਨੇ ਉਹ ਬ੍ਰੈਂਪਟਨ ਦੇ ਵਿੱਚ ਨੇ। ਉਮੀਦ ਕੀਤੀ ਜਾ ਰਹੀ ਹੈ ਕਿ ਜੇ LRT ਆ ਬ੍ਰੈਂਪਟਨ ਦੇ ਵਿੱਚ ਆਂਦੀ ਹੈ ਤੇ ਆਉਣ ਵਾਲੇ ਅਗਲੇ 8-10 ਸਾਲਾਂ ਤੋਂ ਬਾਅਦ ਜਿਸ ਲਈ ਇਹਨੂੰ ਹੋਰ ਤਰੀਕੇ ਨਾਲ ਡਿਵੈਲਪ ਕੀਤਾ ਜਾਏਗਾ, ਇਹਨੂੰ ਰੀਡਿਜ਼ਾਈਨ ਕੀਤਾ ਜਾਏਗਾ ਤੇ ਆ ਨਾਰਥ ਦੇ ਵਿੱਚ ਜਿਹੜੀ ਮੇਫੀਲਡ ਦੀ ਬਾਉਂਡਰੀ ਹੈ ਕੈਲੇਡਨ ਔਰ ਬ੍ਰੈਂਪਟਨ ਦੀ ਉੱਥੇ ਤੱਕ ਵੀ ਪਹੁੰਚ ਸਕਦੀ ਹੈ। That's right. So ਇਹ ਜਿਹੜੀ ਲਾਈਨ ਇਹ phase 1 ਜੀ। ਜੇ ਇਹ ਲਾਈਨ ਆਊਗੀ ਜਿਹੜਾ phase 2 ਕੁਈਨ ਸਟਰੀਟ ਦਾ ਜਿਹੜਾ ਰੈਪਿਡ ਟ੍ਰਾਂਜ਼ਿਟ ਸਿਸਟਮ ਫੇਰ ਸ਼ੁਰੂ ਹੋਏਗਾ। We need to have connection to Vaughan, to the subway system there as well. But the numbers justified ਹੁਣ ਇਹਦੀ ਜਿਹੜੀ ਰਾਈਡਰਸ਼ਿਪ ਉਹ 35 ਮਿਲੀਅਨ ਹੋਣੀ ਹੈ 2031 ਤੱਕ। ਜਿਹੜਾ ਸਾਡਾ ਹੁਣ Zoom transit system ਹੈ, it'll be overloaded. It can't handle the system. Right. Or sorry, it can't handle the amount of ridership. So this is absolutely necessary. ਤੇ ਸਾਰਿਆਂ ਨੂੰ ਮੈਂ ਅਰਜ਼ ਕਰਦਾ ਕਿ ਅਕਤੂਬਰ 27 ਨੂੰ 7 ਵਜੇ 7 PM ਤੇ ਰੋਜ਼ ਥੀਏਟਰ ਤੇ ਜ਼ਰੂਰ ਪਹੁੰਚੋ। We need your support. We need to let these councillors know that we care about our children's future. We care about our city. And we cannot afford another missed opportunity. Yeah, we cannot leap into the future if we keep on stucking with the past. That's exactly. It's not every day where the province is giving you $1.6 billion. Ji. Yeah. Fully paid. And we got to make sure that we get this. ਤੁਸੀਂ ਮੈਂ ਰਿਕੁਐਸਟ ਕੀਤੀ ਹੈ ਸਾਡੇ ਦਰਸ਼ਕਾਂ ਨੂੰ ਕਿ ਉਹ ਰੋਜ਼ ਥੀਏਟਰ ਪਹੁੰਚਣ। ਰੋਜ਼ ਥੀਏਟਰ ਤਾਂ ਪਹੁੰਚਣ ਕਿ ਚਲੋ ਜਿੰਨੇ ਵੀ ਪਹੁੰਚ ਸਕਦੇ ਨੇ, ਲੇਕਿਨ ਉਸ ਤੋਂ ਪਹਿਲਾਂ ਵੀ ਹਜੇ 3-4 ਦਿਨ ਨੇ। ਵਾਟ ਕੁਡ ਦੇ ਡੂ ਟੂ ਮੋਬਿਲਾਈਜ਼ देयर ਸਪੋਰਟ ਔਰ ਲੈਟ ਦ ਕਾਉਂਸਲਰਸ ਨੋ ਜਿਨ੍ਹਾਂ ਨੇ ਡਿਸੀਜਨ ਲੈਣਾ, ਕਿਉਂਕਿ ਡਿਸੀਜਨ ਤਾਂ ਲੋਕਾਂ ਨੇ ਨਹੀਂ ਲੈਣਾ, ਲੋਕਾਂ ਵੱਲੋਂ ਚੁਣੇ ਹੋਏ ਜਿਹੜੇ ਕਾਉਂਸਲਰਸ ਨੇ ਉਹਨਾਂ ਨੇ ਲੈਣਾ ਉਸ ਦਿਨ। ਉਹਨਾਂ ਨੇ ਲੈਣਾ ਜੀ। ਸੋ ਵਾਟ ਕੁਡ ਦੇ ਡੂ Number 1, show up at Rose Theatre. We need your support. ਤੇ ਦੂਜੀ ਗੱਲ ਹੈ ਕਿ ਤੁਸੀਂ ਆਪਣੇ ਕਾਉਂਸਲਰ ਨੂੰ ਪਤਾ ਕਰੋ ਕਿ ਤੁਹਾਡਾ ਕਾਉਂਸਲਰ ਕੌਣ ਹੈ। You have one regional, one city counselor. ਉਹਨਾਂ ਨੂੰ ਈਮੇਲ ਕਰੋ। ਠੀਕ ਹੈ, ਖਾਸ ਕਰਕੇ ਉਹਨਾਂ ਨੂੰ ਜਿਹੜੇ ਅਗੇਂਸਟ ਨੇ, ਜਿਹੜੇ against it, even if it's for, let them know. Okay. It's your democratic right to make sure that you let your elected official know what you feel. ਦੇਖੋ ਇੱਕ ਸਰਵੇ ਇਹਨਾਂ ਨੇ ਕੀਤਾ ਸੀ ਜਿੱਥੇ ਵਾਰਡ 9 and 10 ਦੇ ਵਿੱਚ ਇਹਨਾਂ ਨੇ ਇਹ ਫਾਈਂਡ ਆਊਟ ਕੀਤਾ ਕਿ 90% ਵਾਰਡ 9 and 10 residents LRT ਦੇ ਹੱਕ ਦੇ ਵਿੱਚ ਨੇ। Ward 9-10 has 90%. So you have to let your councillor know ਮੈਂ LRT ਦੇ ਹੱਕ ਦੇ ਵਿੱਚ। Unfortunately, ਸਾਡੇ counterpart John Sprovery, he's against it. So let him know. ਮੈਂ ਦਰਸ਼ਕਾਂ ਦੇ ਬੈਨੀਫਿਟ ਲਈ ਦੱਸ ਦਿੰਦਾ ਕਿ ਜਿਹੜੇ ਇਸ ਵੇਲੇ ਪਬਲਿਕ ਰੈਕਡ ਦੇ ਵਿੱਚ ਜਿਹੜੇ ਕਾਉਂਸਲਰਸ ਇਸ LRT ਦੇ ਹੱਕ ਦੇ ਵਿੱਚ ਨੇ, ਉਹਨਾਂ ਵਿੱਚ ਜਿੱਥੇ ਗੇਲ ਮਾਈਲਸ ਨੇ, ਪੈਟ ਫੋਰਟੀਨੀ ਨੇ, ਤੁਸੀਂ ਹੋ ਗੁਰਪ੍ਰੀਤ ਢਿੱਲੋਂ ਜੀ, ਇਹਦੇ ਨਾਲ ਮਾਰਟਿਨ ਮਡੇਰੋਸ ਨੇ ਔਰ ਲਿੰਡਾ ਜੈਫਰੀ ਨੇ। ਸੋ 5 ਜਾਣੇ ਤਾਂ they are totally in favor of LRT. ਠੀਕ ਹੈ। ਜਿਹੜੇ 5 ਜਾਣੇ ਅਗੇਂਸਟ ਨੇ ਉਹਨਾਂ ਵਿੱਚ ਗ੍ਰਾਂਟ ਗਿਬਸਨ ਨੇ, ਡਗ ਵਿਲਨਸ ਨੇ, ਇਲੇਨ ਮੂਰ ਨੇ, ਜੌਨ ਸਪਰੋਵੇਰੀ ਨੇ ਔਰ ਜੈਫ ਪੋਮਨ ਨੇ। ਹਾਂਜੀ। ਔਰ ਜਿਹੜੇ ਮਾਈਕ ਪਲੇਸ਼ੀ ਨੇ ਉਹਨਾਂ ਦੀ ਵੋਟ ਜਿਹੜੀ ਉਹ ਹੈਂਗਿੰਗ ਹੈ। ਉਹਨਾਂ ਦੀ ਵੋਟ ਨੇ ਹੀ ਡਿਸਾਈਡ ਕਰਨਾ ਹੈ ਕਿ LRT ਬ੍ਰੈਂਪਟਨ ਚ ਆਂਦੀ ਹੈ ਜਾਂ ਨਹੀਂ ਆਂਦੀ ਹੈ। Exactly, that's right. So maybe directly ਤੁਸੀਂ ਮਾਈਕ ਪਲੇਸ਼ੀ ਨੂੰ ਈਮੇਲ ਕਰ ਸਕਦੇ ਹੋ। That's what I wanted to let them know ਕਿ ਮਾਈਕ ਪਲੇਸ਼ੀ ਜਿਹੜੇ ਕਿ ਵਾਰਡ ਨੰਬਰ 2 ਔਰ 6 ਤੋਂ ਰੀਜਨਲ ਕਾਉਂਸਲਰ ਨੇ, he is the person who could make a decision either way, ਔਰ ਉਹਦੇ ਨਾਲ LRT ਆ ਵੀ ਸਕਦੀ ਹੈ ਔਰ ਨਹੀਂ ਵੀ ਆ ਸਕਦੀ। ਖੈਰ LRT ਪਰਸਨਲੀ ਸਪੀਕਿੰਗ ਆਈ ਬਿਲੀਵ ਕਿ ਕੋਈ ਵੀ ਜਿਹੜਾ ਵੱਡਾ ਸ਼ਹਿਰ ਹੈ ਗੁਰਪ੍ਰੀਤ ਜੀ ਕੈਨੇਡਾ ਦਾ, ਉਹਨੂੰ ਟ੍ਰਾਂਜ਼ਿਟ ਦੇ ਮਾਸ ਟ੍ਰਾਂਜ਼ਿਟ ਦੇ ਸਾਧਨ ਚਾਹੀਦੇ ਨੇ। ਚਾਹੇ ਉਹ LRT ਹੈ, ਚਾਹੇ ਉਹ ਟੋਰਾਂਟੋ ਦੇ ਵਾਸਤੇ ਸਬਵੇ ਹੈ ਜਾਂ ਕਿਤੇ BRT ਹੈ, whatever is the mode, we need to be connected.
ਕਦੀ ਇਹ ਗ੍ਰਿਡਲੌਕ ਹਟੇਗਾ ਨਹੀਂ ਤਾਂ ਜੇ ਅਸੀਂ ਪੋਲੀਟੀਕਲ ਗ੍ਰਿਡਲੌਕ ਦੇ ਵਿੱਚ ਹੀ ਫਸੇ ਰਹਿ ਗਏ ਤੇ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੇ ਸਾਨੂੰ ਬਹੁਤ ਜ਼ਿਆਦਾ ਕੋਸਣਾ ਹੈ। ਰਾਈਟ ਸੋ ਆਲ ਟੈਲ ਯੂ ਵਨ ਉਹਨਾਂ ਦਾ ਇੱਕ ਆਰਗੂਮੈਂਟ ਇਹ ਕਿ ਸਾਡੀ ਹੈਰੀਟੇਜ ਬਹੁਤ ਹੈ। ਮੈਂ ਕਿਹਾ ਠੀਕ ਹੈ ਡੈਫੀਨਿਟਲੀ ਸਾਡੀ ਹੈਰੀਟੇਜ ਹੈਗੀ ਸਾਡੀ ਸਿਟੀ ਦੀ ਏਜ ਹੁਣ 150 ਸਾਲ ਹੈ ਜੀ ਬਟ ਲੁੱਕ ਐਟ ਰੋਮ they're thousands of years Paris thousands of years Bern in Europe World Heritage Site thousands years every one of those cities has LRT in it ਜੀ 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 ਅੱਜ ਇੱਕ ਬੜਾ ਵੱਡਾ ਇੱਕ ਨਿਊਜ਼ ਅਨਾਉਂਸਮੈਂਟ ਆਈ ਹੈ ਕਿ ਜਿਹੜੇ ਪ੍ਰੀਮੀਅਰ ਨੇ ਬਿਲ ਡੇਵਿਸ ਸਾਹਿਬ ਨੇ ਬ੍ਰੈਂਪਟਨ ਦੀ ਸ਼ਾਨ ਨੇ ਬ੍ਰੈਂਪਟਨ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਉਹਨਾਂ ਨੇ ਵੀ ਅਨਾਉਂਸ ਕੀਤਾ ਹੈ ਕਿ ਹੀ ਇਜ਼ ਨਾਟ ਇਨ ਫੇਵਰ ਆਫ ਦੀ ਕਰੰਟ ਰਾਊਟ ਆਫ LRT right so do you think it is going to play a major role ਕਿਉਂਕਿ ਜਿਹੜੇ ਸਾਡੇ ਮੇਅਰ ਨੇ ਲਿੰਡਾ ਜੈਫਰੀ ਉਹ ਕਾਫੀ ਜ਼ਿਆਦਾ ਬਿਲ ਡੇਵਿਸ ਨੂੰ ਉਹਨਾਂ ਨੂੰ ਰਿਸਪੈਕਟ ਵੀ ਦਿੰਦੇ ਨੇ ਉਹਨਾਂ ਦੀ ਸਹੁੰ ਚੁਕਾਈ ਵੀ ਉਹਨਾਂ ਨੇ ਕਰਾਈ ਸੀ she is very much influenced by him do you think this decision of Premier Bill Davis is going to make a difference वो ਉਹਨਾਂ ਦੀ ਸਟੇਟਮੈਂਟ ਪੜ੍ਹੀ ਸੀ ਉਹਨਾਂ ਨੇ ਜ਼ਿਆਦਾ ਕੋਈ ਰੀਜ਼ਨਿੰਗ ਨਹੀਂ ਦਿੱਤੀ ਕੋਈ ਰੀਜ਼ਨ ਨਹੀਂ ਦਿੱਤਾ I don't know why I do know that he lives on that main street ਉਹ ਵੱਡੇ ਘਰਾਂ 'ਚ ਉਹ ਰਹਿੰਦੇ ਨੇ so maybe it's a personal opinion I don't know but I know that ਇੰਨਾ ਕਿ ਮੈਨੂੰ ਪਤਾ ਕਿ ਆਪਣੇ ਜਿਹੜੇ ਬੱਚੇ ਨੇ they need transportation I know that we need jobs if somebody has a personal opinion that's your personal opinion but my job is to make sure that we bring business here. My job is to make sure we bring university here. My job is to make sure that Brampton has an identity. Dekho Toronto, city of Toronto. Loki ਹੁਣ ਫਨ ਕਰਨ ਵਾਸਤੇ ਕਿੱਥੇ ਜਾਂਦੇ they go to downtown. ਕਿਉਂਕਿ ਉੱਥੇ ਵੈਨਿਊਜ਼ ਨੇ ਫਨ ਕਰਨ ਲਈ ਇੱਥੇ ਤਾਂ ਵੈਨਿਊ ਕੋਈ ਨਹੀਂ ਹੈ ਵੈਨਿਊ ਹੈ ਰੈਕ੍ਰੀਏਸ਼ਨ ਨਹੀਂ ਹੈ ਕੋਈ ਉਹ ਜਾਂ ਸਕੁਅਰ ਵਨ ਜਾਂਦੇ ਨੇ ਜੀ right so we need to make our city a world class city. We need to start acting like a big kid. Like I was giving an example, we're not a little kid, we're older now. We have 600,000 people. We need to act our population, we need to act our age. And if we're the 9th largest city, we need to act like the 9th largest city. Right. ਤੁਹਾਨੂੰ ਲੱਗਦਾ ਕਿ LRT ਦੇ ਆਉਣ ਤੋਂ ਬਾਅਦ ਜਿਹੜਾ ਡਾਊਨਟਾਊਨ ਬ੍ਰੈਂਪਟਨ ਹੈ ਉਹਦੇ ਵਿੱਚ ਐਂਟਰਟੇਨਮੈਂਟ ਡਿਸਟ੍ਰਿਕਟ ਜਾਂ ਰੈਸਟੋਰੈਂਟ ਡਿਸਟ੍ਰਿਕਟ ਜਿਸ ਤਰ੍ਹਾਂ ਤੁਸੀਂ ਨਾਮ ਲਿੱਤਾ ਕੋਈ ਡਿਵੈਲਪ ਹੋਣ ਦੇ ਚਾਂਸ ਹੈਗੇ ਨੇ ਜਾਂ ਹਜੇ ਵੀ ਉਸੇ ਤਰ੍ਹਾਂ ਦਾ ਭੂਤ ਬੰਗਲਾ ਟਾਈਪ ਬਣਿਆ ਰਹਿ ਜਾਏਗਾ Well, I'll give you an example. When there's a company called Morgard ਜਿਹੜੀ ਕੰਪਨੀ ਹੈ ਉਹ ਸਕੁਅਰ ਵਨ ਨੂੰ ਓਨ ਕਰਦੀ ਹੈ ਜੀ Brampton City Centre ਨੂੰ ਓਨ ਕਰਦੀ ਹੈ ਜੀ ਜੀ all the 4 banks have said listen we need a reason to redevelop here right majority of the businesses on Main Street have said listen we need people coming here ਇੱਥੇ ਕੋਈ ਆਉਂਦਾ ਨਹੀਂ ਜੀ we need a reason for them to come here to do business a lot of businesses Coca-Cola I think Maple Lodge Farms all the big businesses in Brampton have said listen we're writing this letter to you in support because we think it'll be good for business. Brampton Board of Trade, the Brampton Real Estate Board have all said we agree with it. So it's really confusing as to why those 5 councillors are not listening to what the rest of Brampton is saying, what the rest of Ontario. देखो जी मैं FCM ते Federation of Canadian. ਤੁਸੀਂ Brampton ਨੂੰ represent ਕਰਦੇ ਹੋ? I'm on their executive board. Very good. And people from all over the country ਆਣ ਕੇ ਮੈਨੂੰ ਕਹਿੰਦੇ ਕਿ ਗੁਰਪ੍ਰੀਤ ਜੇ ਤੁਸੀਂ ਨਹੀਂ ਲੈਣੇ ਪੈਸੇ give it to us we'll take that 1.6 billion dollars ਸਾਡੇ ਨਾਲ ਕੁਝ ਦਰਸ਼ਕ ਵੀ ਜੁੜ ਰਹੇ ਨੇ ਲੈਟਸ ਟੇਕ देयर ਕਾਲਸ ਆਲਸੋ ਹਾਂਜੀ ਸਵਾਗਤ ਹੈ ਜੀ ਪ੍ਰੋਗਰਾਮ ਅੱਜ ਦੀ ਚਰਚਾ ਵਿੱਚ ਹੈਲੋ ਪੁੱਛਣਾ ਚਾਹੁੰਦਾ ਵੀ ਜਿਹੜੀ ਯੂਨੀਵਰਸਿਟੀ ਦਾ ਪਲਾਨ ਬਣਾ ਰਿਹਾ ਉਹ ਬ੍ਰੈਂਪਟਨ ਦੇ ਕਿਹੜੇ ਬੰਨੇ ਆਊਗੀ ਜਿੱਥੇ ਜਾਨੀ ਕਿ ਨਾ ਕੋਈ ਨਫ ਲੈਂਡ ਬਚੀ ਆ ਉਹ ਕਿਹੜੀ ਜਗ੍ਹਾ ਤੇ ਆਊਗੀ ਜੀ ਠੀਕ ਹੈ ਜੀ ਠੀਕ ਹੈ ਬਹੁਤ ਵਧੀਆ ਸਵਾਲ ਮੈਂ ਹਜੇ ਹੋਰ ਦੁਬਾਰਾ ਪੁੱਛਣਾ ਹੋਰ ਵੀ ਕੁਝ ਮੈਨੂੰ ਪਹਿਲਾਂ ਇਹਦਾ ਜਵਾਬ ਦੇਣ ਤੁਸੀਂ ਅਗਲਾ ਸਵਾਲ ਵੀ ਪੁੱਛ ਲਓ ਅਸੀਂ ਦੋਵਾਂ ਦੇ ਤੁਹਾਨੂੰ ਇਕੱਠੇ ਜਵਾਬ ਦੇ ਹਾਂਜੀ ਨਾ ਜੇ ਤੁਸੀਂ ਨਾ ਮੈਂ ਉਹੀ ਗੱਲ ਫੇਰ ਦੁਬਾਰਾ ਆ ਗਈ ਨਾ ਜਿਹੜੀ ਇਹਨਾਂ ਕੋਲ ਲੈਂਡ ਬਚੀ ਆ ਜੀ ਉਹ ਸਿਰਫ ਇਹ ਬਚੀ ਆ ਜੀ ਆਪਣੇ ਈਸਟ ਸਾਈਡ ਤੇ ਨਾਰਥ ਵਾਲੇ ਬੰਨੇ ਜਿੱਧਰ ਬੋਲਟਨ ਪੈ ਜਾਂਦਾ ਇਧਰਲੇ ਬੰਨੇ ਥੋੜੀ ਲੈਂਡ ਬਚੀ ਜਿਹੜੀ 4-500 ਏਕੜ ਬਚੀ ਉਹ 'ਚ ਯੂਨੀਵਰਸਿਟੀ ਬਣਾਉਣਗੇ ਜੀ ਜਾਂ ਫਿਰ ਉੱਥੇ ਬਣਾਉਣਗੇ ਜੀ ਇੰਡਸਟਰੀ ਨੰਬਰ 2 ਜਿਹੜੀ LRT ਤੁਸੀਂ ਕਹਿੰਦੇ ਉਹ ਤਾਂ ਕਿ ਡਾਊਨਟਾਊਨ ਦੇ ਵਿੱਚ ਨਾ ਯੂਨੀਵਰਸਿਟੀ ਇੱਥੇ ਆ ਗਈ ਤੇ ਇਹ ਤਾਂ ਦੋਵਾਂ ਆਪਸ ਵਿੱਚ ਚੀਜ਼ਾਂ ਦਾ ਮੈਨੂੰ ਮੇਲ ਨਹੀਂ ਜੀ ਖਾ ਰਹੀ ਇਹ ਚੀਜ਼ ਕੋਈ ਠੀਕ ਹੈ ਜੀ ਤੁਹਾਡੇ ਦੋਨੋਂ ਹੀ ਕੰਸਰਨਸ ਦੇ ਜਵਾਬ ਗੁਰਪ੍ਰੀਤ ਜੀ ਦੇਣ ਦੀ ਕੋਸ਼ਿਸ਼ ਕਰਨਗੇ ਗੁਰਪ੍ਰੀਤ ਜੀ ਯੂਨੀਵਰਸਿਟੀ ਲਈ ਸਿਟੀ ਨੇ ਜਿਸ ਤੱਕ ਮੈਨੂੰ ਪਤਾ ਹੈ ਕਿ 2-3 ਉਹਨਾਂ ਨੇ ਜਿਹੜੇ ਨੇ ਜਗ੍ਹਾ ਦੀ ਐਲੋਕੇਸ਼ਨ ਸੋਚੀ ਹੋਈ ਹੈ ਕਿ ਇੱਥੇ ਬਣਾਵਾਂਗੇ ਇੱਕ ਤਾਂ ਡਾਊਨਟਾਊਨ ਦੇ ਵਿੱਚ ਹੀ ਜਗ੍ਹਾ ਹੈਗੀ ਹੈ ਜਿਹੜਾ ਪਾਰਕਿੰਗ ਲੋਟ ਦੇ ਨਾਲ ਉਹਨਾਂ ਨੇ ਕਿਹਾ ਸੀਗਾ well I'll tell you exactly ਹੁਣ ਸਾਡੇ ਕੋਲ 100 ਏਕੜ ਹੈ ਬੋਵੇਰ ਤੇ when we go west the old Siemens factory that's one area right there ਜਿਹੜਾ ਦੂਜਾ ਏਰੀਆ ਮਗਲੋਕਲਨ ਤੇ ਹੈ where our Flower Town campus is ਸਾਡੇ ਕੋਲ I think we have 60 to 80 acres there as well but ਆਪਾਂ ਹੁਣ ਟਾਈਮਸ ਚੇਂਜ ਹੋਏ ਨੇ ਦੇਖੋ ਜੀ ਹੁਣ ਪਿਛਲੇ ਸਾਲ ਪ੍ਰੋਵਿੰਸ ਨੇ ਸਾਰੀਆਂ ਮਿਊਨਿਸਪੈਲਿਟੀਜ਼ ਨੂੰ ਕਿਹਾ ਸੀ ਕਿ ਲਿਸਨ ਆਪਾਂ 3 ਯੂਨੀਵਰਸਿਟੀਆਂ ਬਣਾਉਣੀਆਂ ਨੇ
ਜਿਹੜੀ ਮਿਊਨਿਸਪੈਲਿਟੀ ਇੰਟਰਸਟਿਡ ਹੈ ਸਾਨੂੰ ਐਪਲੀਕੇਸ਼ਨ ਸਬਮਿਟ ਕਰੋ ਜੀ ਇਹਨਾਂ ਨੇ ਮਾਰਚ ਦੇ ਵਿੱਚ ਅਨਾਉਂਸ ਕੀਤਾ ਹੈ ਪ੍ਰੋਵਿੰਸ ਨੇ ਤੇ ਉਹਨਾਂ ਨੇ ਸਤੰਬਰ ਦੀ ਡੈਡਲਾਈਨ ਦਿੱਤੀ ਸੀ we didn't get an application in ਮੇਰੇ ਖਿਆਲ ਸਾਰੀ ਕਾਉਂਸਲ ਤੇ ਇਲੈਕਸ਼ਨ ਦੇ ਵਿੱਚ ਜੁਟੀ ਹੋਈ ਸੀ ਉਸ ਵੇਲੇ maybe right so what we've done is this is a success of this council ਆਪਾਂ negotiate ਕੀਤਾ ਪ੍ਰੋਵਿੰਸ ਨਾਲ ਕਿ ਸਾਨੂੰ ਫੇਰ ਮੌਕਾ ਦਿਓ so that's number one that's a good success for us number two is times have changed ਹੁਣ ਸਾਡੇ ਕੋਲ ਯੂਨੀਵਰਸਿਟੀਜ਼ ਆ ਰਹੀ ਨੇ ਆਪਾਂ ਸਾਰੀਆਂ ਯੂਨੀਵਰਸਿਟੀਜ਼ ਨੂੰ ਲੈਟਰ ਭੇਜੀ ਸੀ ਕਿ ਸਾਨੂੰ ਦੱਸੋਗੇ ਜੇ ਤੁਸੀਂ ਇੰਟਰਸਟਿਡ ਹੋ times have changed ਜਿਹੜੇ ਹੁਣ what's the word I'm looking for the campuses that are way out in the middle of nowhere they don't want that universities ਹੁਣ ਚਾਹੁੰਦੀਆਂ ਨੇ ਕਿ ਸਾਡਾ ਜਿਹੜਾ ਕੈਂਪਸ ਹੈ ਉਹ ਇਹਦੀ ਜਿਹੜੀ proximity ਹੈ distance it should be less to the job so we want to be closer to the jobs we want to be closer to the researchers we want to be closer it makes sense we want to be closer so our kids have those facilities to access so it doesn't matter ਜੇ ਸਾਡੇ ਕੋਲ 100 ਏਕੜ ਜਾਂ 1000 ਏਕੜ ਹੈ ਉਹਨਾਂ ਨੇ ਕਿਹਾ ਸੀ ਕਿ ਆਪਾਂ 3 ਯੂਨੀਵਰਸਿਟੀਆਂ ਬਣਾਉਣੀਆਂ ਨੇ ਤੇ ਇੱਕ ਸਪਾਟ ਆਲਰੇਡੀ ਉਹਨਾਂ ਨੇ ਮਾਰਕਮ ਨੂੰ ਦਿੱਤੀ ਤੇ ਉਹਨਾਂ ਕੋਲ ਲੈਂਡ ਕਿੰਨਾ 5 ਏਕੜ ਸਿਰਫ ਵਾਓ ਅੱਛਾ ਸਿਰਫ 5 ਏਕੜ but they're going to build up what they looked at was proximity to the IT sector Markham ਦੇ ਵਿੱਚ they also looked at ਕਿ ਇਹਨਾਂ ਕੋਲ ਹੁਣ subway ਦੀ facility ਹਾਂਜੀ ਹਾਈਵੇ ਐਗਜ਼ਿਟ ਹੈਗੇ ਨੇ ਸਾਰਾ they have the highways there so ਉਹ ਸਾਰਾ ਕੁਝ ਵੇਖਦੇ ਨੇ so ਉਹਨਾਂ ਦੇ ਜਿਹੜੀ ਕ੍ਰਾਈਟੇਰੀਆ ਉਹਦੇ ਬੇਸ ਤੇ ਆਪਾਂ ਲੈਂਡ ਚੂਜ਼ ਕਰਾਂਗੇ ਉਹਨਾਂ ਦੀ ਇਨਪੁਟ ਦੇ ਨਾਲ ਉਹਨਾਂ ਦੀ ਸਲਾਹ ਦੇ ਨਾਲ so right now we need a university we have the land so is the city council flexible with the land option कि चाहे वो बोवेट ते है चाहे वो मैक्लॉगलन रोड ते फ्लावर सिटी campus ने नाला या it could be any other place also well it's going to be in consultation we're not going to be like listen hard and fast we're going to work together that's right we might have a campus in one place and we might have classes in downtown we want to make this a situation that's beneficial for the kids whatever is best for them but so another question bahut vadiya si but the answer is that we have land but it's going to depend on who we select and if we get selected ਬਿਲਕੁਲ ਜਿਹੜੀਆਂ ਯੂਨੀਵਰਸਿਟੀਜ਼ ਆਮ ਦੀ ਇੱਥੇ ਸੋਚ ਰਹੀਆਂ ਕਿਉਂਕਿ ਤੁਸੀਂ ਉਸ ਬਲੂ ਰਿਬਨ ਟਾਸਕ ਫੋਰਸ ਦੇ ਮੈਂਬਰ ਹੋ ਯੂ ਆਰ ਰਿਪਰੈਜ਼ੈਂਟਿੰਗ ਕਮਿਊਨਿਟੀ ਐਂਡ ਦ ਸਿਟੀ ਕਾਉਂਸਲ ਓਵਰ देयर ਜਿਹੜੀਆਂ ਯੂਨੀਵਰਸਿਟੀਜ਼ ਨੇ ਹਜੇ ਥੋੜੀ ਜੀ ਆਪਣੀ ਇੱਛਾ ਜਤਾਈ ਹੈ ਉਹਨਾਂ ਚੋਂ ਇੱਕ ਤਾਂ ਯੂਨੀਵਰਸਿਟੀ ਆਫ ਗਲਫ ਅੰਬਰ ਹੈ ਇਫ ਆਈ ਐਮ ਨਾਟ ਮਿਸਟੇਕਨ ਤੇ ਦੂਸਰੀ ਕਿਹੜੀ ਹੈ ਯੂਨੀਵਰਸਿਟੀ ਆਫ ਟੋਰਾਂਟੋ ਓਕੇ so University of Toronto is very interested ਉਹਨਾਂ ਦਾ ਇੱਕ ਕੈਂਪਸ ਮਿਸੀਸਾਗਾ ਵਿੱਚ ਹੈ ਪਰ ਉਹ ਕਹਿੰਦੇ ਕਿ ਸਾਡੇ ਬਹੁਤ ਜ਼ਿਆਦਾ ਬੱਚੇ ਬ੍ਰੈਂਪਟਨ ਤੋਂ ਆਉਂਦੇ ਨੇ so if we have a direct line from here ਉਹਨਾਂ ਦੇ ਕਮਾਊ ਪੁੱਤਰ ਤਾਂ ਅਸੀਂ ਹੈ ਬ੍ਰੈਂਪਟਨ ਹੈ so basically exactly so it's like I said it's a complicated but it's not complicated at the same time as well but so University of Guelph University of Toronto there's also Ryerson we're speaking to so there's quite a few universities but we will decide on who we want to select that's very good moving ahead ਤੁਹਾਨੂੰ ਪਤਾ ਹੈ ਕਿ festival season ਆ ਰਿਹਾ ਹੈ we will be soon in the festivities Diwali ਆ ਰਹੀ ਹੈ ਗੁਰਪੁਰਬ ਆ ਰਿਹਾ ਹੈ ਸਾਰੇ ਇਸ ਤਰ੍ਹਾਂ ਦੇ ਫੈਸਟੀਵਲ ਆ ਰਹੇ ਨੇ ਸਿਟੀ ਆਫ ਬ੍ਰੈਂਪਟਨ ਵੱਲੋਂ ਆਮ ਤੌਰ ਤੇ ਐਥਨਿਕ ਮੀਡੀਆ ਦੇ ਵਿੱਚ ਕਾਫੀ ਸਾਰੀਆਂ ਐਡਸ ਰਿਲੀਜ਼ ਕੀਤੀਆਂ ਜਾਂਦੀਆਂ ਜਿਹਦੇ ਵਿੱਚ ਉਹ ਮੁਬਾਰਕਬਾਦ ਦਿੰਦੇ ਨੇ ਰਾਈਟ ਔਰ ਸਾਡੇ ਕੋਲ ਬ੍ਰੈਂਪਟਨ ਟ੍ਰਾਂਜ਼ਿਟ ਵੀ ਹੈ ਬ੍ਰੈਂਪਟਨ ਟ੍ਰਾਂਜ਼ਿਟ ਦੇ ਵਿੱਚ ਵੀ ਅਸੀਂ ਖਾਸ ਕਰਕੇ ਹੌਲੀਡੇਜ਼ ਦੇ ਦੌਰਾਨ ਦੇਖਿਆ ਕਿ ਮੈਰੀ ਕ੍ਰਿਸਮਸ ਦੇ ਮੈਸੇजेस ਵਗੈਰਾ ਹੁੰਦੇ ਨੇ ਡੋਂਟ ਯੂ ਥਿੰਕ ਕਿ ਇਹਨਾਂ ਜਿਹੜੇ ਸਾਡੇ ਐਥਨਿਕ ਫੈਸਟੀਵਲਸ ਨੇ ਇਹਨਾਂ ਦੇ ਮੈਸੇਜਿੰਗ ਵੀ ਬ੍ਰੈਂਪਟਨ ਟ੍ਰਾਂਜ਼ਿਟ ਦੇ ਵਿੱਚ ਆਣੇ ਚਾਹੀਦੇ ਨੇ ਜਿਹੜੇ ਸਾਡੇ ਉੱਥੇ ਡਿਜੀਟਲ ਮੈਸੇਜਿੰਗ ਹੁੰਦੀ ਹੈ ਹੈਪੀ ਦੀਵਾਲੀ ਹੈਪੀ ਗੁਰਪੁਰਬ ਹੈਪੀ ਸਮਥਿੰਗ ਲਾਈਕ ਦੈਟ ਮੇਰਾ ਪਰਸਨਲ opinion I don't think we should wish anybody happy anything I think ਉਹ ਜਿਹੜਾ ਪੈਸਾ should be used to create jobs I think that ਉੱਤੇ ਕੋਈ ਪੈਸੇ ਦਾ ਨਹੀਂ ਖਰਚ ਹੁੰਦਾ ਉਹ ਤਾਂ ਉਹਨਾਂ ਦੇ ਬੱਸਾਂ ਚੱਲ ਰਹੀਆਂ ਨੇ ਬੱਸ ਦੇ ਅੱਗੇ ਜਿਹੜਾ but we put ads in different papers too as well right okay papers you know what I think it's a good gesture ਪਰ ਹੁਣ ਸਾਡੇ ਟਾਈਮਸ ਬਹੁਤ ਟਫ ਨੇ ਲੋਕੀ ਸਟਰਗਲ ਕਰ ਰਹੇ ਨੇ already even though provincial issues ਸਾਡੇ insurance rates ਬਹੁਤ high ਨੇ and I want to make sure ਜੋ ਸਾਡਾ ਟੈਕਸ ਦਾ ਮਨੀ ਹੈ it's put to good use right ਮੇਰਾ ਆਪਣਾ personal opinion when times get good let's do some advertisements but I think ਲੋਕਾਂ ਦੇ ਮੇਨ ਪ੍ਰਾਇੋਰਟੀ ਇਹ ਹੈ ਕਿ ਉਹਨਾਂ ਦੇ ਜਿਹੜੇ ਬੱਚੇ ਉਹ ਯੂਨੀਵਰਸਿਟੀ ਜਾਣ ਉਹਨਾਂ ਕੋਲ ਟ੍ਰਾਂਜ਼ਿਟ ਵਧੀਆ ਹੋਵੇ ਯੂਨੀਵਰਸਿਟੀ ਹੋਵੇ ਜੌਬਸ ਵੀ ਹੋਣੇ ਤੇ ਬ੍ਰੈਂਪਟਨ ਦੇ ਵਿੱਚ so when times get better I'm all for it okay so ਤੁਹਾਡਾ ਮਤਲਬ ਹੈ ਕਿ ਜਿਹੜੀਆਂ ਉਹ ਅਖਬਾਰਾਂ ਵਿੱਚ ਐਡਸ ਨੇ ਉਹ ਫਿਲਹਾਲ ਰੋਕ ਲੱਗ ਜਾਣੀ ਚਾਹੀਦੀ ਉਹਨਾਂ ਤੇ till the time we are in better we have $140 million debt okay 100 ਚਲੋ $140 ਮਿਲੀਅਨ ਅੱਛਾ ਚਲੋ ਉੱਤੇ ਵੀ ਗੱਲ ਕਰ ਲੈਣੇ ਤੁਸੀਂ $140 ਮਿਲੀਅਨ ਡੈਟ ਦੀ ਗੱਲ ਕੀਤੀ ਹਾਂਜੀ ਤੁਸੀਂ ਕਿਹਾ ਕਿ ਜਿਹੜੀ ਪਿਛਲੀ ਕਾਉਂਸਲ ਸੀ ਉਹਨਾਂ ਨੇ ਕਿਹਾ ਕਿ ਸਾਡੇ ਤੇ ਵੀ ਆਰ ਡੈਟ ਫ੍ਰੀ ਰਾਈਟ ਬਟ ਵੈਨ ਯੂ ਕੇਮ ਇਨਟੂ ਪਾਵਰ ਯੂ ਫਾਊਂਡ $140 ਮਿਲੀਅਨ ਆਫ ਡੈਟ ਡੋਂਟ ਯੂ ਥਿੰਕ when it is election time
the outgoing council or ਜਿਹੜੀ council ਉਸ ਲਈ ਖਤਮ ਕਰ ਰਹੀ ਹੁੰਦੀ ਹੈ tenure, they should come out with a white paper to give the real facts and figures ਕਿ ਵੀ ਕਿੰਨਾ ਬੈਲੈਂਸ ਹੈ, ਕੀ ਡੈਟ ਹੈ, ਕੀ ਨਹੀਂ। ਇਸ ਤਰ੍ਹਾਂ ਦਾ ਹਰ ਇੱਕ ਮੇਅਰ, ਹਰ ਇੱਕ ਕਾਉਂਸਲਰ ਕਹੇਗਾ ਨਹੀਂ ਜੀ ਉਹਨਾਂ ਨੇ ਸਾਨੂੰ ਬੈਗੇਜ ਦੇਤਾ, ਅਸੀਂ ਤਾਂ ਬਿਲਕੁਲ ਦੁੱਧ ਦੇ ਧੁੱਲੇ ਹਾਂ। Well, I'm giving you facts. I'm not making excuses. No, moving ahead. No, moving ahead, absolutely. ਤੇ ਜੋ ਸਾਡੀ ਪਲੇਟ ਦੇ ਵਿੱਚ we can discuss that right now. ਤੇ I wish they could give a reasoning, but like I said, whatever's in our plate, we have to deal with that. And it's unfortunate they can just go away and not speak about it. But if they want to run for election, then we'll be sure to ask them about why they did those things. Right. ਇੱਕ ਹੋਰ ਚੀਜ਼ ਗੁਰਪ੍ਰੀਤ ਜੀ, ਰੀਸੈਂਟਲੀ ਇੱਕ ਵੋਟ ਹੋਈ ਸੀਗੀ ਕਾਉਂਸਲ ਦੇ ਵਿੱਚ ਜਿਹਦੇ ਵਿੱਚ ਸਮਾਰਟਫੋਨ ਨੂੰ ਬੈਨ ਕਰਨ ਦੀ ਗੱਲ ਕੀਤੀ ਗਈ ਸੀ। It was brought by Jeff Bowman ਜੋ ਕਿ ਸਿਟੀ ਕਾਉਂਸਲਰ ਨੇ ਵਾਰਡ 3 ਔਰ 4 ਤੋਂ। ਉਹਨਾਂ ਦਾ ਕਹਿਣਾ ਸੀ ਕਿ ਕਾਉਂਸਲ ਦੇ ਦੌਰਾਨ ਕਾਫੀ ਵਾਰ ਦੇਖਿਆ ਗਿਆ ਕਿ ਜਿਹੜੇ ਕਾਉਂਸਲਰਸ ਨੇ they get distracted, they are busy in their Blackberries, smartphones, chatting, texting or checking their emails rather than being focused on the meeting. ਤੁਹਾਡੀ ਜਿਹੜੀ ਵੋਟ ਸੀਗੀ ਉਸ ਮੋਸ਼ਨ ਦੇ ਅਗੇਂਸਟ ਗਈ ਸੀ। Exactly. What was the reasoning behind it? Principle based. Okay. So ਇੱਕ principle based ਮੈਂ ਇਹਦੇ against vote ਪਾਈ ਸੀ। I'm like, listen, I don't think we should use cell phones, ਨਹੀਂ ਹੋਣੇ ਚਾਹੀਦੇ, but at the same time ਜਦੋਂ ਮੈਂ ਬੋਲਦਾ ਹੁੰਨਾ, people keep talking, right? What's the limit? We're all adults. ਆਪਾਂ ਸਾਰੇ adults ਹਾਂ ਤੇ what will be the punishment? Will it be public shaming? I think, listen, we're smart enough, we're old enough, we can say, listen, we don't need to make laws to teach people good behavior. But good behavior should be already there. ਨਹੀਂ, ਲੇਕਿਨ ਜੇ ਕਾਉਂਸਲਰਸ ਜੇ ਖੁਦ ਹੀ ਉਹ ਸੈਲਫ ਪੁਲਿਸਿੰਗ ਨਹੀਂ ਕਰਨਗੇ, ਸੈਲਫ ਪੁਲਿਸਿੰਗ ਅਸੀਂ ਪਿਛਲੀ ਵਾਰ ਵੀ ਦੇਖ ਲਿਆ, ਕਾਉਂਸਲਰਸ ਨੇ ਐਕਸਪੈਂਸਸ ਕਰ ਕਰਕੇ ਕਲੇਮ ਕਰ ਕਰਕੇ ਹੱਲ ਕਰਤਾ। That's talking about people's tax money. Right. I'm absolutely in favor of the expense policy ਕਿ ਲੋਕੀ ਇਹ expense policy ਨੂੰ abuse ਕਰਦੇ ਹਨ। But iPads, they're taking trips to India, they're buying liquor, ਸ਼ਰਾਬ ਖਰੀਦਦੇ ਹਨ ਆਪਣੇ taxpayer ਦੇ ਪੈਸਿਆਂ ਦੇ ਨਾਲ। That's absolutely wrong. I'm against that, but ਜਿਹੜੀ cell phone policy ਹੈ, we're all adults. And you elected me to make a difference in City Hall. ਇੱਕ principle based ਤੇ ਕਿ ਕਿੰਨਾ ਕੁ ਹੁਣ ਆਪਾਂ ਹਟਾਏ ਜਾਵਾਂਗੇ ਕਿ ਇਹ ਨਹੀਂ ਕਰਨਾ, ਉਹ ਨਹੀਂ ਕਰਨਾ। I think we're all adults, we're all responsible here. If they tell us don't use it, then we won't use it. I try to pay attention as much as possible, but ਜਦੋਂ ਸਾਡੇ ਕੋਲ ਇੰਨੀ debt ਹੈ, ਸਾਡੇ ਕੋਲ ਇੰਨੇ ਪ੍ਰੋਬਲਮਸ ਨੇ, is this the biggest issue? ਸਾਡੇ ਕੋਲ ਵੱਡੇ ਇਸ਼ੂ ਨੇ ਜਿਹੜੇ ਆਪਾਂ ਹੁਣ ਟੈਕਲ ਕਰਨੇ। this is just something that should already be taken care of, right? Absolutely. We already in the fall season, ਥੋੜੇ ਦਿਨਾਂ ਬਾਅਦ ਹੀ ਕੁਝ ਇੱਕ ਹਫ਼ਤਿਆਂ ਬਾਅਦ ਵਿੰਟਰ ਆ ਜਾਣੀ ਹੈ। ਸੋ ਕੁਝ ਸੰਦੇਸ਼ ਦੇਣਾ ਚਾਹੋ ਖਾਸ ਕਰਕੇ ਜਿਹੜੇ ਸਾਡੇ ਰੈਜ਼ੀਡੈਂਟਸ ਨੇ, ਸੀਨੀਅਰਸ ਨੇ, ਪਾਰਕਸ ਨੂੰ ਯੂਜ਼ ਕਰਦੇ ਨੇ, ਉੱਥੇ ਜਿਹੜੇ ਮੈਂ ਪਤਾ ਚੱਲ ਰਿਹਾ ਸੀ ਜਿਹੜੇ ਪੋਰਟੇਬਲ ਟਾਇਲਟਸ ਨੇ ਸ਼ਾਇਦ ਉਹ ਮੂਵ ਹੋ ਰਹੇ ਨੇ ਕੁਝ ਆਉਣ ਵਾਲੇ ਹਫ਼ਤਿਆਂ ਦੇ ਵਿੱਚ। Exactly right. So October 26th ਕੇ ਉਹ ਜਿਹੜੇ ਪੋਰਟੇਬਲ ਟਾਇਲਟ ਨੇ ਉਹ ਆਪਾਂ ਵਿੰਟਰ ਟਾਈਮ ਦੇ ਵਿੱਚ ਆਪਾਂ ਵਰਤ ਨਹੀਂ ਸਕਦੇ। ਸੋ ਉਹਨਾਂ ਨੇ ਅਕਤੂਬਰ 26 ਤੋਂ ਮਤਲਬ ਚੁੱਕਣਾ ਸ਼ੁਰੂ ਕਰਨਾ। ਸੋ ਆਪਣੇ ਸਾਰੇ ਜਿਹੜੇ ਸੀਨੀਅਰਸ ਨੇ ਜਾਂ ਜਿਹੜਾ ਵੀ ਕੋਈ ਪਾਰਕ ਯੂਜ਼ ਕਰਦਾ ਆਫਟਰ October 26 October 26 ਤੋਂ ਬਾਅਦ ਉਹਨਾਂ ਨੇ ਚੁੱਕ ਦੇਣੇ ਆ ਸਿਟੀ ਨੇ। ਤੇ ਅਗਲੇ ਸਾਲ ਮੇ ਵੀ ਥਿੰਕ ਅਪ੍ਰੈਲ ਦੇ ਵਿੱਚ ਫਿਰ ਉਹਨਾਂ ਨੇ ਸਪ੍ਰਿੰਗ ਦੇ ਵਿੱਚ ਨਾਰਮਲੀ ਜਿਹੜੇ ਮੌਸਮ ਖੁੱਲਦਾ ਹੈ ਜਿਸ ਵੇਲੇ, ਹਾਂਜੀ ਉਦੋਂ ਫਿਰ ਉਹ ਰਖਾ ਦਿੰਦੇ ਨੇ ਜੀ। ਰਾਈਟ। ਸੋ ਬਟ ਇੱਕ ਤੁਹਾਨੂੰ ਅਪਡੇਟ ਦੇਣੀ ਹੈ ਸਪੀਕਿੰਗ ਆਫ ਪਾਰਕਸ। ਜੀ ਸ਼ੋਰ। ਐਸ ਅਗਸਤ ਦੇ ਵਿੱਚ ਆਪਾਂ 30 ਪਾਰਕਾਂ ਦੇ ਵਿੱਚ ਗਏ ਸੀ, ਸਾਡੀਆਂ ਛੋਟੀਆਂ ਟਾਊਨ ਹਾਲ ਮੀਟਿੰਗਸ ਹੋਈਆਂ ਸੀ ਜਿਹਦੇ ਵਿੱਚ ਆਪਾਂ ਜੋ ਰੈਜ਼ੀਡੈਂਟਸ ਦੇ ਜਿਹੜੀਆਂ ਪ੍ਰੋਬਲਮਸ ਨੇ, ਇਸ਼ੂਜ਼ ਸੀ, ਵੀ ਲਿਸਨ ਟੂ ਦੈਮ। ਉਹ ਆਪਾਂ ਪ੍ਰੋਬਲਮ ਸੁਣੀਆਂ ਤੇ what we did is ਆਪਾਂ ਸਾਨੂੰ ਪਤਾ ਲੱਗਾ ਕਿ ਹੁਣ ਇੱਕ ਬਹੁਤ ਵੱਡੀ ਪ੍ਰੋਬਲਮ ਕਿ ਸਾਡੇ ਕੋਲ ਸ਼ੈਲਟਰ ਹੈ ਨੇ ਜਿਹੜੇ ਗਜ਼ੀਬੋ ਨੇ। ਹਾਂਜੀ। ਆਪਣੇ ਸੀਨੀਅਰਸ ਨੂੰ ਬਹੁਤ ਸਾਰੇ ਪਾਰਕਸ ਵਿੱਚ ਨਹੀਂ ਹੈਗੇ, ਬੈਂਚਸ ਤੇ ਟੇਬਲ ਚਾਹੀਦੇ ਨੇ ਤੇ ਕ੍ਰਾਈਮ ਦਾ ਬਹੁਤ ਵੱਡਾ ਇਸ਼ੂ ਹੈ। ਸੋ ਆਪਾਂ ਇੱਕ ਪ੍ਰੋਫਾਈਲ ਬਣਾਈ ਇੱਕ ਹਰ ਇੱਕ ਪਾਰਕ ਦੀ ਵਾਰਡ 9 and 10 ਦੇ ਵਿੱਚ ਤੇ ਆਪਾਂ ਉਹ ਜਿਹੜੀ ਇਨਫੋਰਮੇਸ਼ਨ ਜਿਹੜੀ ਆਪਾਂ ਕਲੈਕਟ ਕੀਤੀ ਉਹ ਆਪਾਂ ਸਟਾਫ ਨੂੰ ਪਾਸ ਕੀਤਾ। ਸੋ what we're going to do is we're going to make sure ਕਿ ਜਿਹੜਾ ਵੀ ਕੋਈ ਇਸ਼ੂ ਹੈ ਉਹਨੂੰ ਐਡਰੈਸ ਕਰਨਾ ਜ਼ਰੂਰ। ਤੇ ਸਾਡਾ ਜਿਹੜਾ ਮੇਨ ਪਾਰਕਸ ਦਾ ਮਾਸਟਰ ਪਲਾਨ ਹੈ, ਰਾਈਟ, ਉਹ ਆਪਾਂ ਦਸੰਬਰ ਦੇ ਵਿੱਚ ਆਪਾਂ ਮਤਲਬ ਕਿ ਡਿਜ਼ਾਈਨ ਕਰਨਾ ਸ਼ੁਰੂ ਕਰਨਾ। ਤੇ ਉਹਦੇ ਵਿੱਚ ਮੈਂ ਇਹ ਦੱਸਣਾ ਕਿ ਲਿਸਨ, ਸਾਡੇ ਜਿਹੜੇ ਪਾਰਕਸ ਨੇ they're not used for passive use ਕਿ ਹੁਣ ਜਿਹੜੀ ਪਾਰਕ ਦੀ ਡੈਫੀਨੇਸ਼ਨ ਹੈ ਉਹ ਸਿਰਫ ਟੈਂਪਰੇਰੀ ਯੂਜ਼ ਵਾਸਤੇ ਹੈ। ਇੱਥੇ ਲਿਖਿਆ ਕਿ ਲੋਕੀ ਇੱਥੇ 10-15 ਮਿੰਟ ਵਾਸਤੇ ਆਉਣ ਤੇ they go home।
ਪਰ ਇਹਨਾਂ ਨੂੰ ਹੁਣ ਪਤਾ ਲੱਗਾ ਕਿ ਸਾਡਾ ਜਿਹੜਾ ਕਲਚਰ ਹੈ ਉਹ ਡਿਫਰੈਂਟ ਹੈ ਰਾਈਟ ਵੀ ਸਿਟ sit there whole day long we sit there the whole day ਤੇ ਕਈ ਵਾਰੀ 100-150 ਬੰਦਾ ਹੁੰਦਾ ਪਾਰਕ ਦੇ ਵਿੱਚ ਆਪਣੇ ਬੀਬੀਆਂ ਵੀ ਹੁੰਦੀਆਂ ਨੇ ਬੱਚੇ ਵੀ ਹੁੰਦੇ ਨੇ ਤੇ ਸਾਡੇ ਨੀਡਸ ਡਿਫਰੈਂਟ ਨੇ ਹੁਣ ਇਹਨਾਂ ਨੂੰ ਪਤਾ ਲੱਗਾ ਕਿ ਲਿਸਨ ਸਾਡਾ ਸਪੈਸ਼ਲੀ 9 and 10 ਦੇ ਵਿੱਚ ਉਹਦੇ ਬਾਰੇ ਮੈਂ ਗੱਲ ਕਰ ਸਕਦਾ ਕਿ देयर ਨੀਡਸ ਆਰ ਡਿਫਰੈਂਟ ਸੋ ਮੈਂ ਮੇਕ ਸ਼ੋਰ ਕਰਨਾ ਕਿ ਹਰ ਇੱਕ ਪਾਰਕ ਦੇ ਵਿੱਚ ਗਾਂ ਫਿਊਚਰ ਦੇ ਵਿੱਚ ਇਹਨਾਂ ਦੇ ਨੀਡਸ ਐਡਰੈਸ ਹੋਣ ਕਿ ਵੀ ਨੀਡ gazebos we need benches we need facilities washrooms for ਆਪਣੇ ਸੀਨੀਅਰਸ ਵਾਸਤੇ ਸੋ ਇਹ ਵੀ ਪਤਾ ਲੱਗਾ ਕਿ ਇੱਥੇ ਕਿਹੜੀ ਪਾਰਕ ਦੇ ਵਿੱਚ ਕ੍ਰਾਈਮ ਹੈ ਕਿਹੜੇ ਪਾਰਕ ਦੇ ਵਿੱਚ ਕੋਈ ਸਪੀਡਿੰਗ ਦੀ ਪ੍ਰੋਬਲਮ ਹੈ ਸੋ ਉਹ ਪ੍ਰੋਫਾਈਲ ਬਣਾਈਏ ਸੋ ਵੀ ਹੈਵ ਐਨ ਆਈਡੀਆ ਸਾਨੂੰ ਆਈਡੀਆ ਤੇ ਪਤਾ ਲੱਗਾ ਕਿ ਹਰ ਇੱਕ ਏਰੀਆ ਦੇ ਵਿੱਚ ਕਿਹੜੀਆਂ ਪ੍ਰੋਬਲਮਸ ਨੇ ਜੀ ਗੁਰਪ੍ਰੀਤ ਜੀ ਸਾਡਾ ਸਮਾਂ ਆਲਮੋਸਟ ਸਮਾਪਤੀ ਵਾਲਾ ਹੈ ਲੇਕਿਨ ਜਾਂਦੇ ਜਾਂਦੇ ਜਿਹੜੀ ਆ ਪਰਸੋਂ ਚੁਣਾਵੀ ਨੇਰੀ ਆਈ ਹੈ ਫੈਡਰਲ ਲੈਵਲ ਤੇ ਲਿਬਰਲਸ ਹੈਵ ਸਵੈਪਟ ਟੂ ਪਾਵਰ ਵਿਦ ਅ ਬਿਗ ਬੈਂਗ ਮੈਜੋਰਿਟੀ ਤੁਹਾਡਾ ਕੁਇਕਲੀ ਉਹਦੇ ਚ ਅੱਧੇ ਮਿੰਟ ਵਿੱਚ ਕੀ ਵਿਊ ਪੁਆਇੰਟ ਵੈਲ ਫਰਸਟਲੀ ਮੈਂ ਲਿਬਰਲ ਸਰਕਾਰ ਦੀ ਨੂੰ ਕੰਗ੍ਰੈਚੁਲੇਟ ਕਰਦਾ ਦੇ ਵਰਕਡ ਵੈਰੀ ਹਾਰਡ ਬਟ ਆਈ ਸਾ ਮੈਂ ਸਾਰੇ ਜਿਹੜੇ ਕੈਂਡੀਡੇਟਸ ਨੇ ਆਲ 3 ਪਾਰਟੀਜ਼ ਉਹਨਾਂ ਨੂੰ ਮੈਂ ਕੰਗ੍ਰੈਚੁਲੇਟ ਕਰਦਾ ਕਿ ਮੈਂ ਫਰਸਟ ਹੈਂਡ ਮੈਂ ਸਾਰਿਆਂ ਨੂੰ ਦੇਖਿਆ ਕਿ ਕਿੰਨਾ ਹਾਰਡ ਵਰਕ ਕੀਤਾ ਤੇ ਆਈ ਥਿੰਕ ਦ ਪੀਪਲ ਸਪੋਕ ਲੋਕੀ ਚੇਂਜ ਚਾਹੁੰਦੇ ਹਨ ਐਂਡ ਆਈ ਪਰਸਨਲੀ I stayed away from it. I know you were in Calgary, supporting a candidate, but you didn't support a local candidate. ਮੇਰਾ cousin run ਕਰ ਰਿਹਾ ਸੀ ਤੇ ਉਹਨੂੰ ਜ਼ਰੂਰ ਮੈਂ support ਕਰਨਾ ਸੀ ਪਰ like I said, ਲੋਕੀ smart ਨੇ ਮੇਰੇ ਨਾਲੋਂ smart ਨੇ I stayed out of it. The choice that they made, we're going to respect it. ਤੇ ਮੈਂ ਇਹੀ ਚਾਹੁੰਦਾ ਕਿ ਜਿਹੜੀ ਹੁਣ ਨਵੀਂ ਲਿਬਰਲ ਸਰਕਾਰ ਹੈ ਜਿਹੜੇ infrastructure ਤੇ municipal issues ਦੇ ਇਹਨਾਂ ਨੇ ਵਾਅਦੇ ਕੀਤੇ ਹਨ that they're going to be true to them and then they're going to make sure that they support the cities. Absolutely ji, we'll make them accountable ਇਸ forum ਤੇ ਉਹਨਾਂ ਨੂੰ ਵੀ ਬੁਲਾਉਂਦੇ ਰਵਾਂਗੇ ਗੁਰਪ੍ਰੀਤ ਜੀ ਤੁਸੀਂ ਸਟੂਡੀਓ ਦੇ ਵਿੱਚ ਆਏ ਬਹੁਤ ਬਹੁਤ ਧੰਨਵਾਦ ਤੁਹਾਡੇ ਨਾਲ ਹਮੇਸ਼ਾ ਹੀ ਗੱਲ ਕਰਕੇ ਅੱਛਾ ਲੱਗਦਾ ਯੂ ਆਰ ਆਲਵੇਜ਼ ਵੈਰੀ ਓਪਨ ਫ੍ਰੈਂਕ ਐਂਡ ਟ੍ਰਾਂਸਪੇਰੈਂਟ No, absolutely. ਤੇ ਆਪਣੇ viewers ਨੂੰ ਜੇ ਤੁਹਾਡਾ ਕੋਈ question ਜਾਂ issue ਹੈ definitely anytime ਤੁਸੀਂ ਸਾਨੂੰ ਫੋਨ ਕਰ ਸਕਦੇ 905 874 2609 ਜਾਂ ਸਾਨੂੰ ਈਮੇਲ ਕਰ ਸਕਦੇ ਹੋ @gurpreet.dhillon@brampton.ca ਆ ਸੀਗਾ ਸਾਡਾ ਅੱਜ ਦਾ ਪ੍ਰੋਗਰਾਮ ਅੱਜ ਦੀ ਚਰਚਾ ਤੁਸੀਂ ਦੇਖ ਰਹੇ ਸੀਗੇ ਪੰਜਾਬ ਟੈਲੀਵਿਜ਼ਨ ਹਰ ਬੁੱਧਵਾਰ ਦੀ ਸ਼ਾਮ ਨੂੰ ਮੈਨੂੰ ਔਰ ਦੀਪਕ ਪੁੰਜ ਜੀ ਨੂੰ ਆਉਣ ਦਾ ਮੌਕਾ ਮਿਲਦਾ ਦੀਪਕ ਪੁੰਜ ਜੀ ਅੱਜ ਕਿਸੇ ਕਾਰਨ ਨਹੀਂ ਆ ਸਕੇ ਲੇਕਿਨ ਗੁਰਪ੍ਰੀਤ ਜੀ ਨੇ ਬੜਾ ਬਖੂਬੀ ਅੱਜ ਸਾਡੇ ਦਰਸ਼ਕਾਂ ਦੇ ਨਾਲ ਗੱਲਬਾਤ ਕੀਤੀ ਵਾਂਸ ਅਗੇਨ ਥੈਂਕਿੰਗ ਯੂ ਐਂਡ ਵਿਸ਼ਿੰਗ ਯੂ ਆਲ ਦ ਵੈਰੀ ਬੈਸਟ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ